लोग कहते हैं मामा आप कच्चों को मगे दे मार के सेटे हैं है आई आई फोन है डी पूरे टाइम फोन कौन कर रहे हैं बेस्ट है वही हेलो हेलो बाट की हो रहा है पायलट मिलिया के नहीं हाँ पायलट तो लब गया पर पुठा लबाई की मतलब पुठा मतलब के बर्फ च लगा एक मिनट यार मैनू ला के देना है ना जिंदा ही है भाई बट मैनू ये बंदा बिल्कुल जिंदा चाहिए ओके सर जी चलो ए आजा मार मामा तू थले पेट्रोल लपण गया रोजा खुलन लगा दौड़ बाद पुछ ली जो पुछना नहीं दसना नहीं चल बेटा फिर तू पट दे इत्थे चढ़िया तेनू हले पता नहीं मेरा शुरू हो गया गल बाली का स्टाइल बहुत मशहूर शुगर मेले दे विच विच पहले अगले नूं गेड़ा रख पाउणा हुंदा उस तो बाद इन्हें अगले हमला कर देना होंगे पहले उन्होंने नसा नसा थका देता देखो जरा सामने हूं इन्हें मारना ना जो देखे चला मैं तेन मौका देना मुंह से मार मैं मेरी नहीं ना मनी गल ए पानी का यह जी माड़े कमरे ने 19 36 48 72 96 70 मैं बकवास करो
हाँ जी बाली ता या हाँ जी इतने इतने मैं बुलाना बाली तेरा फोन तेरे को किधर है मेरा फोन बाली तेरे उसी एक मिशन दे भेजना जा रहे हैं मिशन हाँ जल्दी जल्दी तैयारी फाड़ ला बस तैयारी फाड़नी कितो बाली जाना कितो चाचू तैयारी कर समझ लो हो गई तैयारी मेनू मुल्कों बाहर भेजन लगे बट जा रहे हैं मिशन ते आओ फिर काम जो है कभी मुल्कों बार कभी करो बार ओ सही गल तैयारा टेस्ट ली शाबाश वेरी गुड देखिया अमेरिका दी फौज ऐवें नहीं पूरी दुनिया दे विच जलील हुंदी फिरदी हां बट उठे जाके मैंने फोन ते करेगा ना आओ जानदियां ही कर लांगा नहीं ते फिर आउंदियां कर लांगा नहीं ते करांगा ही ना वैसे मेनू ज्यादा दे विच मैं दा कोई एडा खास शौक नहीं हैगा फिर तो बॉस नु कह दे कि मैं नहीं जाना इना दे वैसे ही चाके खुल गए जिथे सीधी सीधी मौत हुंदी उथे मेनू भेज दिंदे एक मिनट रुक जा तेनू ना आज मैं एक बंदे नाल मिलानी हां तेरा बंदा तो नहीं नहीं वे ओ बंदा जिन्ने सिदारे वास्ते बहुत कुछ कीता है ते मेनू भी शॉपिंग करा के हमेशा खुश कीता है ओए पटो तू आ मैं एक बड़ी ओए ओ बट बड़ा नाम सुनया तुहाडा अदारे दे विच ओ मैं बंदा ही बहुत मशहूर हां बहुत ही ज्यादा सदके जावा मैं तेरे तारीफा बहुत सोहनिया कर दी है तू नहीं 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 मैं ते बस नहीं नहीं मैं बड़ा जिक्र सुनया है हां ये बहुत अच्छे ने तारीफ ते करनी है तू सुनाओ बट साहब कैसी लग रही है खुफिया जॉब हां बस ये के को 20-25 बंदे रोज दे मार दई दे चलो घर दा किचन चल जांदा और की है त्यो पायलट हां पायलट ओनो जदों ले आउण लगा ते ओ अल्लाह वाले नु गोली बज गई ओ बापी मर गया मौला ने ही ले लिया ओनो बट मर गया के मारता ओ यार मैं नहीं मारया ओ आपा ही मर गया बाजी जीरी आई होवे ओ फिर गोली बजी जांदी है ना ओनु बस तैनु एक गल दसा बट दस साडे सियाणे कहंदे ने खलोते साइकिल ना कदी छापर नहीं टंगी दा शरारती ना हो तो ਆ ਵੇਖੀ ਇਹਨੇ ਦੂਸਰ ਜ਼ਰੂਰ ਕਰਨੀ ਇਹ ਕੋ ਰਿਆ ਨਹੀਂ ਜਾਣਾ ਸਾਡੇ ਸਿਆਣੇ ਵੀ ਇੱਕ ਗੱਲ ਕਹਿੰਦੇ ਹੁੰਦੇ ਆ ਕਿਉਂ ਫਿਰ ਕੀ ਪਤਾ ਨਹੀਂ ਜਦੋਂ ਵੀ ਉਹਨਾਂ ਨੇ ਕਿਹਾ ਮੈਂ ਉੱਥੇ ਹੁੰਦਾ ਹੀ ਨਹੀਂ ਚੰਗਾ ਕਰਦਾ ਸੀ ਹਾਏ ਬਟ ਯਕੀਨ ਕਰ ਮੈਨੂੰ ਤਾਂ ਇਹ ਸ਼ਹਿਜ਼ਾਦਾ ਲੱਗਦਾ ਹੀ ਯਾਰ ਵੈਸੇ ਘੰਟਾ ਕੁ ਪਹਿਲੇ ਤੇ ਤੈਨੂੰ ਮੈਂ ਨਹੀਂ ਸੀ ਸ਼ਹਿਜ਼ਾਦਾ ਲੱਗਣ ਦਿਆ ਹੁਣ ਅਗਲਾ ਘੰਟਾ ਸ਼ੁਰੂ ਹੋ ਗਿਆ ਹੈ ਬਟ ਨਹੀਂ ਯਕੀਨ ਤਾਂ ਘੜੀ ਤੇ ਵੇਖ ਲੈ ਕਾਸ਼ ਕਿ ਮੈਨੂੰ ਕਿਤੇ ਨਾਲ ਹੀ ਲੈ ਜਾਂਦਾ ਤੇ ਫੇਰ ਤੇ ਰਾਹ ਚ ਲਾ ਦਿੰਦਾ ਲਓ ਨਾਜ਼ਰੀਨ ਵੇਖ ਲਓ ਪੈਸਾ ਜਿੱਦ ਕੋ ਹੁੰਦਾ ਨਾ ਉਹ ਟੀਰਾ ਵੀ ਹੋਵੇ ਤੇ ਲੋਕ ਉਹਦੀਆਂ ਅੱਖਾਂ ਦੀ ਤਾਰੀਫ ਕਰਦੇ ਰਹਿੰਦੇ ਆ ਵਾਹ ਸਮਾਨ ਤਿਆਰ ਹੈ ਮੇਰਾ ਇੱਕ ਮਿੰਟ ਭਾਈ ਐ ਸਮਾਨ ਬਾਲੀ ਦਾ ਐ ਤੁਹਾਡਾ ਲਓ ਆ ਜਦੀਦ ਸਮਾਨ ਸਾਰਾ ਬਾਲੀ ਨੂੰ ਦੇ ਦਿੱਤਾ ਉਹਦੇ ਵਾਸਤੇ ਪੇਜਰ ਤੇ ਮੇਰੇ ਵਾਸਤੇ ਐ ਲਓ ਭਾਜਨ ਐ ਮਾਈਕਰੋ ਵਾਲਾ ਨਿਜ਼ਾਮ ਸਰ ਓਏ ਮਾਈਕਰੋ ਆ ਖੁਫੀਆ ਮੂਵੀ ਲਈ ਕੈਮਰਾ ਬੇਟਾ ਖੁਫੀਆ ਕੈਮਰਾ ਆ ਹੁੰਦਾ ਐ ਤੇ ਸਰੇਆਮ ਵਾਲਾ ਕੈਮਰਾ ਹੁੰਦਾ ਇਹਨੇ ਖੁਫੀਆ ਕਿੱਥੇ ਰਹਿਣਾ ਲੱਖ ਦੀ ਲਾਨਤ ਇਹੋ ਜਿਹੇ ਖੁਫੀਆ ਕੈਮਰੇ ਤੇ ਜਿਹੜਾ ਦੂਰੋਂ ਹੀ ਸਾਰਿਆਂ ਨੂੰ ਨਜ਼ਰ ਆ ਜਾਣਾ ਐ ਹੁੰਦਾ ਬੇਟੇ ਖੁਫੀਆ ਕੈਮਰਾ ਜਿਹੜਾ ਤੁਸੀਂ ਬਾਲੀ ਨੂੰ ਦੇ ਦਿੱਤਾ ਤੇ ਮੈਨੂੰ ਆਹ ਦੇ ਦਿੱਤਾ ਜਿਹੜਾ ਖੋਤੇ ਜਿਹੜਾ ਇਹਨੂੰ ਮੈਂ ਕੀ ਕਰੂੰ 500 ਰੁਪਏ ਦਿਹਾੜੀ ਦੇ ਮੈਨੂੰ ਮਜ਼ਦੂਰ ਰੱਖਣਾ ਪੈਣਾ ਉਹ ਵੀ ਸਮਾਨ ਉਹਦਾ ਪਿਆ ਹਾਂਜੀ ਉਹਦਾ ਹੀ ਮੈਨੂੰ ਜਿਹੜਾ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਦੇ ਦਿੱਤਾ ਯਾਰ ਇਹ ਕਿਹੜਾ ਐਡਾ ਵੱਡਾ ਅਮਰੀਕਾ ਦਾ ਦਾਰਾ ਬਈ ਸਾਰਾ ਸਮਾਨ ਤੁਸੀਂ ਤਾਜ ਕਬਾੜੀ ਵਾਲਾ ਰੱਖਿਆ ਇਹ ਤਾਂ ਨਹੀਂ ਕੰਮ ਹੁੰਦੇ ਭਾਈ ਜੀ ਹੈਲੋ ਹਾਂਜੀ ਠੀਕ ਹੋ ਜਾਏਗਾ ਭਾਜੀ ਕਰ ਦੇਣਾ ਜਨਾਬ ਓਕੇ ਚੱਲ ਠੀਕ ਹੈ ਯਾਰ ਜਿਹੜਾ ਵੀ ਸਮਾਨ ਆ ਮੈਂ ਇਹਦੇ ਨਾਲ ਗੁਜ਼ਾਰਾ ਕਰ ਲਾਂਗਾ ਕੋਈ ਨਹੀਂ ਓਏ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਾਰਿਆਂ ਨੂੰ ਪਤਾ ਕਿ ਬਾਲੀ ਨਾਲ ਮੁਕਾਬਲਾ ਸਿੱਧੀ ਸਿੱਧੀ ਮੌਤ ਹੈ ਪਾਗਲ ਦਾ ਪੁੱਤਰ ਫੇਰ ਮੇਰੇ ਨਾਲ ਲੜਨ ਆ ਗਿਆ ਯਾਰ ਹੈ ਮੋਚੀ ਸਾਲਾ ਮੈਨੂੰ ਪਤਾ ਕਈ ਕੰਜਰ ਮੈਨੂੰ ਗਾਲਾਂ ਵੀ ਕੱਢਣ ਦੇ ਕੋਈ ਨਹੀਂ ਆਪ ਹੀ ਹੋਣਗੇ ਕਿਉਂ ਜੀ ਉਹ ਫੈਲਮ ਹੈਲੋ ਬਟ ਇੱਕ ਮਿੰਟ ਰਹੀ ਮੇਜਰ ਸਾਹਿਬ ਆਏ ਨੇ ਸਾਡੇ ਸਪੈਸ਼ਲ ਏਜੰਟ ਬਟ ਸਾਹਿਬ ਕੀ ਹਾਲ ਆ ਵੀ ਤੇਰਾ ਹਾਂ ਜੀ ਬਸ ਅੱਲਾ ਦਾ ਮੌਜਾ ਹੀ ਆ ਕਿ ਮੈਂ ਠੀਕ ਆ ਕਿਉਂਕਿ ਜਿੱਥੇ ਸਿੱਧੀਆਂ ਗੋਲੀਆਂ ਵੱਜਦੀਆਂ ਉੱਥੇ ਮੈਨੂੰ ਭੇਜਦੇ ਨੇ ਤੇ ਆਪ ਇੱਥੇ ਬੈਠੇ ਚਾਹ ਪੀਂਦੇ ਰਹਿੰਦੇ ਬਕਵਾਸ ਬੰਦ
ਤੇ ਬੂਥੀ ਸ਼ਰੀਫ ਇੱਧਰ ਕਰ। ਬੁੱਢਾ ਬੇਸ ਮਿਸ਼ਨ ਦੇ ਉੱਤੇ ਅਸੀਂ ਤੈਨੂੰ ਅਮਰੀਕਾ ਦਾ ਅਗਵਾ ਹੋਇਆ ਤਿਆਰਾ ਲੱਭਣ ਵਾਸਤੇ ਭੇਜ ਰਹੇ ਹਾਂ, ਜਿਹਨੂੰ ਉਸੇ ਪਾਇਲਟ ਨੇ ਅਗਵਾ ਕੀਤਾ ਸੀ ਜਿਹਨੂੰ ਤੂੰ ਬਰਫਾਨੀ ਇਲਾਕੇ 'ਚੋਂ ਫੜਿਆ ਸੀ। ਅਸੀਂ ਪਤਾ ਲਵਾਇਆ ਕਿ ਤਿਆਰਾ ਇਸ ਟਾਈਮ ਬੁੱਢਾ ਬੇਸ ਸਿਟੀ ਦੇ ਵਿੱਚ ਆ, ਅਤੇ ਇਹ ਉਹ ਬੰਦਾ ਹੈ ਜਿਹਨੇ ਸਾਡਾ ਤਿਆਰਾ ਅਗਵਾ ਕਰਾਇਆ। ਇਹਦਾ ਨਾਮ ਹੈ ਨਾਜੀ, ਔਰ ਸਾਡੀ ਰਿਪੋਰਟ ਦੇ ਮੁਤਾਬਕ ਇਹ ਬੰਦਾ ਬਹੁਤ ਜਲਦੀ ਇਸ ਤਿਆਰੇ ਨੂੰ ਵੇਚਣਾ ਚਾਹ ਰਿਹਾ ਅਤੇ ਅਸੀਂ ਨੂੰ ਰੋਕਣਾ। ਇੱਕ ਮਿੰਟ ਭਾਈ ਜੀ, ਬਟ ਤੂੰ ਇਸ ਬੰਦੇ ਦੇ ਉੱਤੇ ਕਾਬੂ ਪਾ ਸਕਦਾ ਕਿ ਨਹੀਂ? ਉਹ ਤਾਂ ਮੇਰੇ 'ਤੇ ਪਾ ਹੀ ਲਏਗਾ। ਮੈਨੂੰ ਲੱਗਦਾ ਕਿ ਸਿਰਫ ਤੁਹਾਨੂੰ ਹੀ ਲੱਗਦਾ ਕਿ ਇਹ ਕਾਮਯਾਬ ਹੋਏਗਾ। ਜਨਰਲ ਸਾਹਿਬ, ਇਹ ਬੜੀ ਔਂਤਰੀ ਚੀਜ਼ ਆ, ਤੁਸੀਂ ਇਹਦੀ ਸ਼ਕਲ ਦੇ ਉੱਤੇ ਨਾ ਜਾਓ। ਮੰਨਣ 'ਚ ਨਹੀਂ ਆ ਰਿਹਾ, ਉਹਦੀਆਂ ਹਰਕਤਾਂ ਤਾਂ ਦੇਖੋ ਜ਼ਰਾ, ਗਰਮ ਚਾਹ ਨਾਲ ਮੂੰਹ ਸੜਦਾ, ਇਹਦਾ ਲੱਗਦਾ ਦੰਦ ਨਿਕਲ ਗਿਆ। ਇਹ ਮਿਸ਼ਨ ਪੂਰਾ ਕਰ ਲਏਗਾ। ਬਿਲਕੁਲ ਕਰੇਗਾ। ਦੱਸੋ ਯਾਰ, ਠੰਡੀ ਜਾਣ ਹੈ, ਮੂੰਹ ਸੜ ਗਿਆ। ਚੱਲ ਡਰਾਮੇਬਾਜ਼ੀਆਂ ਹੁਣ ਬੰਦ ਕਰ, ਇਹ ਦੱਸ ਕਿ ਮਿਸ਼ਨ ਦੀ ਤਿਆਰੀ ਕੀਤੀ ਹੋ ਕਿ ਨਹੀਂ? ਬਾਕੀ ਤਿਆਰੀ ਹੋ ਗਈ, ਬਸ ਇੱਕ ਬੂਟਾਂ ਦੀ ਜੋੜੀ ਲੈ ਦਿਓ। ਬੂਟ ਲੈ ਕੇ ਦੇਣਾ ਸਾਡਾ ਕੰਮ ਨਹੀਂ, ਹੋਰ ਕੀ। ਮੈਂ ਮਤਲਬ ਨੰਗੀ ਪੈਰੀ ਮਿਸ਼ਨ 'ਤੇ ਜਾਵਾਂ? ਬਟ ਜਿਸ ਜਗ੍ਹਾ 'ਤੇ ਤੂੰ ਜਾ ਰਿਹਾ ਉਸ ਜਗ੍ਹਾ 'ਤੇ ਅਸੀਂ ਆਪਣੇ ਮਿਸ਼ਨ ਨੂੰ ਕੰਪਲੀਟ ਕਰਨ ਲਈ ਬਾਲੀ ਦਾ ਮੁਕਾਬਲਾ ਵੀ ਰੱਖਿਆ, ਅਤੇ ਉਹ ਮੁਕਾਬਲਾ ਪਤਾ ਕੌਣ ਕਰਵਾ ਰਿਹਾ? ਹਾਂ, ਮੈਨੂੰ ਪਤਾ ਨਹੀਂ ਹੈ, ਤੁਸੀਂ ਦੱਸ ਦਿਓ। ਇਹ ਮੈਚ ਨਾਜੀ ਕਰਵਾ ਰਿਹਾ ਅਤੇ ਸਾਡੇ ਲਈ ਇਹ ਬੜੀ ਗੁੱਡ ਲੱਕ ਆ, ਔਰ ਉਹਨੇ ਉਹ ਮੁਕਾਬਲਾ ਦੇਖਣ ਵਾਸਤੇ ਬੜੇ ਬੜੇ ਵੱਡੇ ਲੋਕ ਬੁਲਾਏ ਨੇ। ਇਹ ਚੈੱਕ ਕਰ ਜ਼ਰਾ। ਹਾਂ, ਅਤੇ ਤੁਸੀਂ ਚਾਹੁੰਦੇ ਕਿ ਇਸੇ ਦੌਰਾਨ ਹੀ ਮੈਂ ਆਪਣਾ ਕੰਮ ਦਿਖਾ ਦਾਂ? ਬਿਲਕੁਲ ਨਹੀਂ, ਅਸੀਂ ਉੱਥੇ ਐਸਾ ਵੈਸਾ ਕੋਈ ਵੀ ਕੰਮ ਨਹੀਂ ਕਰਨਾ। ਤੇਰੇ ਨਾਲ ਬਾਲੀ ਵੀ ਜਾ ਰਿਹਾ ਅਤੇ ਤੁਸੀਂ ਸਿਰਫ ਇਹ ਪਤਾ ਲਵਾਉਣਾ ਕਿ ਉਹਨੇ ਸਾਡਾ ਜਹਾਜ਼ ਲੁਕੋਇਆ ਕਿੱਥੇ। ਤੁਹਾਨੂੰ ਕੋਈ ਬਾਲੀ ਤੋਂ ਵੀ ਜ਼ਿਆਦਾ ਕੋਈ ਕਾਲਾ ਬੰਦਾ ਨਹੀਂ ਲੱਭਾ ਮੇਰੇ ਲਈ? ਅਸੀਂ ਉਹਨੂੰ ਸਿਰਫ ਤੇਰੇ ਨਾਲ ਮਿਸ਼ਨ 'ਤੇ ਭੇਜਣਾ, ਜੇ ਤੇਰੇ ਕੋਲ ਰਿਸ਼ਤਾ ਮੰਗ ਲਵੇ ਤਾਂ ਮੈਨੂੰ ਸ਼ਿਕਾਇਤ ਕਰ ਦੇ। ਨਹੀਂ, ਇਹ ਦੱਸੋ ਬਈ, ਉਸ ਮਹਿਲ ਦੇ ਅੰਦਰ ਕਿੱਦਾਂ ਜਾਣਾ? ਦੱਸਦਾ, ਉਹਦਾ ਇੱਕੋ ਹੀ ਤਰੀਕਾ ਹੈ, ਤੂੰ ਇੱਕ ਆਮ ਬੰਦਾ ਬਣ ਕੇ ਅੰਦਰ ਜਾਏਗਾ। ਉਹ ਕਿੱਦਾਂ ਬਣੀਦਾ? ਉਹ ਬੇਟਾ, ਤੂੰ ਜਿੱਦਣ ਮੇਰੇ ਹੱਥੇ ਚੜ੍ਹੀਆਂ ਨਾ, ਵੇਖੀ ਤੈਨੂੰ ਮੈਂ ਕੈਸਾ ਬੰਦਾ ਬਣਾਉਂਦਾ। ਮੈਂ ਕਿਹਾ ਜੀ, ਮੌਲਾ ਖੈਰ ਕਰੇ ਭਾਈ ਯਾਰ, ਗੱਲ ਇਹ, ਮੈਨੂੰ ਆਪਣੇ ਤਰੀਕੇ ਨਾਲ ਕੰਮ ਕਰਨ ਦਿਓ। ਬਾਲੀ ਦੀ ਮੈਨੂੰ ਕੋਈ ਲੋੜ ਨਹੀਂ, ਮੈਂ ਇਕੱਲਾ ਵੀ ਕੰਮ ਕਰ ਸਕਦਾ। ਅਤੇ ਬੇਟਾ, ਮੈਂ ਤੇਰੇ ਦੰਦ ਵੀ ਕੱਢ ਸਕਦਾ। ਸਰ ਜੀ, ਅਸੀਂ ਆਪਣੀਆਂ ਇੱਥੇ ਗੱਲਾਂ ਕਰਨੇ, ਤੁਸੀਂ ਕੀ ਹੈ ਟੀ ਵੀ 'ਤੇ ਕਾਲੇ ਇਲਮ ਦੀ ਕਾਟ ਪਲਟ ਦਾ ਮਾਹਰ ਬੁਲਾ ਲਿਆ ਇੱਥੇ। ਬੇਟਾ, ਮੈਂ ਤੇਰੀ ਸਿਰੀ ਵਾਰ ਕੇ ਨਾ ਕਿਸੇ ਦਿਨ ਸਿਰੀ ਦੇਵੀ ਦੇ ਘਰ ਸਿੱਟ ਆਉਣੀ। ਵਾਹ ਸਰ ਜੀ, ਇਹ ਤਾਂ ਬਿਲਕੁਲ ਇੰਝ ਲੱਗਣ ਦਿਆ ਜਿਵੇਂ ਮੇਰੇ ਨਾਲ ਹੀ ਗੱਲਾਂ ਕਰਨ ਦਿਆ। ਉਮਰੇ ਇੱਕ ਪਾਵੇ ਵਾਲੀ ਮੰਜੀ ਹੁੰਦੀ ਹੈ, ਤੇਰੇ ਨਾਲ ਹੀ ਕਰਨੇ ਆ ਬੇਟੇ, 21 ਕਿਲੋ ਦਾ ਪਕਾਨਾ ਹੁੰਦਾ ਜੀ। ਬੇਟਾ, ਮੈਨੂੰ ਪੱਟੀ ਨਹੀਂ ਸਮਝਣਾ। ਵੀਡੀਓ ਕਾਨਫਰੰਸ? ਹਾਂਜੀ, ਇਹੀ ਹੈ ਤੇਰਾ ਪਾਰਟਨਰ। ਇਹਨੂੰ ਲਵੇ ਮੌਲਾ। ਹੈਲੋ ਭਾਈ ਜਾਨ, ਮੈਨੂੰ ਕਹਿੰਦੇ ਨੇ ਜੀ ਏਜੰਟ ਬੱਟ। ਹਾਂ, ਕਹਿੰਦੇ ਹੋਣਗੇ, ਫਿਰ ਮੈਂ ਕੀ ਕਰਾਂ? ਉਹ ਜਹਾਜ਼ ਜਿਹੜਾ ਤੇਰਾ ਆ ਭਾਈ, ਤੂੰ ਤੂੰ ਤਾਂ ਪੁੱਛ ਤੇ ਆਇਆ, ਤੂੰ ਤਲਾਫ ਲੈਣ? ਨਹੀਂ ਨਹੀਂ ਬੇਟਾ, ਬੱਚਾ ਆਪਣਾ ਕੋਈ ਰੌਲਾ ਨਹੀਂ। ਇੱਦਾਂ ਬੁਲਾ ਬੱਚਾ ਜੰਮ ਲਿਆ ਜੀ। ਪੁੱਤਰ ਜੀ, ਉਹਦਾ ਸਰਾਣੇ ਦੀ ਨੁੱਕਰ ਵਰਗਾ ਮੂੰਹ ਹੈਗਾ ਨਾ, ਅਤੇ ਉਹਨੇ ਕਿਹੜਾ ਆਪਣਾ ਹੈ? ਚੁੱਪ ਕਰ। ਓ, ਸਮਝ ਗਿਆ ਸਮਝ ਗਿਆ ਮੈਂ। ਲੈ ਹੈ ਯਾਰ, ਇੰਨੀਆਂ ਕਰੀਮਾਂ ਦੀਆਂ ਮਸ਼ਹੂਰੀਆਂ ਚੱਲਦੀਆਂ, ਮਰੇ ਕੋਈ ਇੱਕ ਟਰਾਈ ਕਰਕੇ ਦੇਖ ਲਓ। ਬਸ ਕਰਦੇ ਬੇਟੇ, ਮੇਰੇ ਰੰਗ ਦੇ ਮੁੱਲੇ 'ਚ ਸੂਟ ਚੱਲਦੇ, ਬੁੜੀਆਂ ਜਾ ਕੇ ਦੁਕਾਨਦਾਰਾਂ ਨੂੰ ਕਹਿੰਦੀਆਂ ਬਾਲੀ ਦਾ ਰੰਗ ਦਾ ਇੱਕ ਸੂਟ ਦੇ ਦਿਓ। ਉਹ ਖੁਦਾ ਦਾ ਨਾ ਯਾਰ, ਮੇਰੇ ਨਾਲ 4 ਦਿਨ ਫਿਰ ਲੱਗ ਜਾਏਗਾ ਪਤਾ। ਓ ਜਾ ਬੇਟਾ, ਤੇਰੇ ਵਰਗੇ ਬੱਚੇ ਨਾ ਸਿਰਫ ਥੋੜ੍ਹੀ ਜਿਹੀ ਡੋਰ 'ਤੇ ਇੱਕ ਗੁੱਡੀ ਲੈਣ ਦੇ ਚੱਕਰ ਦੇ ਵਿੱਚ ਨਾ ਸਾਰੀ ਦਿਹਾੜੀ ਮੈਨੂੰ ਲੱਭਦੇ ਫਿਰਦੇ ਹੁੰਦੇ ਕਿ ਬਾਲੀ ਕਿੱਥੇ। ਅੱਛਾ ਚੱਲ, ਮੇਰਾ ਭਰਾ ਇੱਦਾਂ ਕਰਕੇ ਆਪਣਾ ਜਿਹੜਾ ਦੂਸਰਾ ਕਾਲਾ ਅਤੇ ਤੀਸਰਾ ਕਾਲਾ ਇਹਨਾਂ ਨੂੰ ਕਹਿ ਕੇ ਇੱਥੋਂ ਨਥੀ ਹੋ ਜਾਓ, ਮੈਂ ਤੇਰੇ ਨਾਲ ਜ਼ਰਾ ਜ਼ਰੂਰੀ ਗੱਲ ਕਰਨੀ। ਓਏ ਐ, ਤੁਸੀਂ ਜ਼ਰਾ 2 ਮਿੰਟ ਦੋਵੇਂ ਜਾਣੇ ਬਾਹਰ ਜਾਓ, ਮੈਂ ਇਹਨੂੰ ਜ਼ਰਾ ਇੱਕ ਗੁੱਡੀ 'ਤੇ ਗਿੱਛ ਦੇ ਲਾਂ। ਮੇਰੀ ਗੱਲ ਹੁਣ ਜ਼ਰਾ ਗੌਰ ਨਾਲ ਸੁਣ ਲਾ, ਆਪਾਂ ਜਿਹੜੇ ਕੰਮ ਚੱਲੇ ਨਾ ਬੇਟੇ, ਉੱਥੇ ਜੁਗਤਬਾਜ਼ੀ ਨਹੀਂ ਚੱਲਣੀ, ਉਹ ਬੜਾ ਔਖਾ ਕੰਮ ਆ, ਬੜੇ ਧਿਆਨ ਨਾਲ ਕਰਨਾ ਪੈਣਾ। ਅੱਛਾ, ਤੂੰ ਮੇਰਾ ਜੂਨੀਅਰ ਆ ਅਤੇ ਮੈਂ ਤੇਰਾ ਸੀਨੀਅਰ ਆ, ਆਪਣੀ ਮਰਜ਼ੀ ਦੇ ਨਾਲ ਤੂੰ ਕੁਛ ਵੀ ਨਹੀਂ ਕਰਨਾ, ਮੈਂ ਜੋ ਕਹਾਂਗਾ ਤੂੰ ਉਹ ਕਰਨਾ, ਉਸ ਤੋਂ ਇਲਾਵਾ ਕੁਛ ਨਹੀਂ। ਕੀ ਕਿਹਾ ਭਲਾ ਮੈਂ ਤੈਨੂੰ, ਸਮਝ ਆਈ ਕੁਛ? ਸਾਰੀਆਂ ਗੱਲਾਂ ਠੀਕ ਹੈ, ਪਰ ਤੂੰ ਜੂਨੀਅਰ ਹੈ ਬੇਟੇ, ਤੂੰ ਜੂਨੀਅਰ ਆ, ਭਾਵੇਂ ਹੈਡ ਆਫਿਸ ਫੋਨ ਕਰਕੇ ਪੁੱਛ ਲੈ। ਹਾਂਜੀ, ਤੂੰ ਲੱਗਦਾ ਮੈਂ ਕੁਝ ਚਪੇੜ ਖਾਣੀ। ਤੇਰੇ 'ਚ ਇੰਨੀ ਹਿੰਮਤ ਨਹੀਂ ਗੀ ਬੇਟੇ, ਤੈਨੂੰ ਪਤਾ ਤੇਰੇ 'ਤੇ ਲੱਖ ਦੀ ਲਾਨ ਹੈ? ਤੇਰੇ 'ਤੇ 2 ਵਾਰੀ? ਓ ਅੱਛਾ, ਯਾਨੀ ਬੇਟਾ ਕੋਈ ਆਪਣੀ ਗੱਲ ਵੀ ਕਰੀ ਦੀ, ਅਗਲੇ ਦੀ ਗੱਲ ਫੜ ਕੇ ਉਹਦੇ ਵਿੱਚੋਂ ਗੱਲ ਕੱਢ ਕੇ ਨਾਲ ਹੀ ਜੁਗਤ ਨਹੀਂ ਬਣਾ ਲਈ ਤੂੰ? ਚੱਲ ਮੇਰਾ ਸਮਾਨ ਪੜ੍ਹ ਤੇ ਪਿੱਛੇ ਆ ਜਾ ਮੇਰੇ। ਲੈ ਦੱਸ, ਮੈਨੂੰ ਪਤਾ ਕੀ ਕਹਿੰਦੇ, ਕਹਿੰਦਾ ਮੈਂ ਤੇਰਾ ਬੋਸ ਹਾਂ ਤੇ ਤੂੰ ਮੇਰਾ ਜੂਨੀਅਰ ਆ। ਲੈ ਦੱਸ ਯਾਰ, ਬਿਲਕੁਲ ਸਹੀ ਜਿਹਾ ਬਹੁਤ, ਮੇਰੇ ਕੋਲ ਟੁੱਥ ਨਾ ਕਢਾ ਲਈ ਆਪਣੇ। ਇਹਦਾ ਕਿਤੇ ਜੰਟ ਰਹਿੰਦਾ ਨਹੀਂ, ਮੈਨੂੰ ਜੂਨੀਅਰ ਕਰਨਾ ਆਇਆ। ਦੱਸੋ, ਬਾਲੀ ਨੇ ਤੇ ਆਪਣੇ ਪਿਓ ਦੀ ਕਦੀ ਨਹੀਂ ਸੁਣੀ ਇਹਦੀ ਸੋਨੂ ਚਵਲ ਜੇ। ਅਸੀਂ ਵੱਡੇ ਹੋਟਲ ਦੇ ਵਿੱਚ ਰਹਿਣੇ, ਮੈਂ ਦੱਸਦਾ ਇਹਨਾਂ ਗੱਲ ਤਰਾ ਮੈਂ ਉਹ ਤੁਹਾਡਾ ਸਾਰਿਆਂ ਦਾ ਲੈਦਾ ਲੈਦਾ ਕਮਰਾ ਹੋਣਾ ਚਾਹੀਦਾ। ਆ, ਇਹਨੂੰ ਤਾਂ ਇੱਥੇ ਹੀ ਤੋਂ ਤਮਲੇ ਦੇ ਵਿੱਚ ਨਹੀਂ ਥਾ ਲੈਣਾ। ਸੁਣ ਲਈ ਚੀਮਾ ਸਾਹਿਬ ਦੀ ਗੱਲ,
ओके बाटना भी गल करा देंगे तुसी तरह चक्कर लाते रहना कमरे दे विच आवाज तो लगता है भी काफी ठीक माहौल है उन्होंने तो फ्लैट दूज का भी इंतजाम तो ना मिले जे तुसी कहो तो कुड़ी नू मैं समझा रहा हाय हाँ जी फाइव स्टार होटल च रहना के नाइन स्टार च के सैवन स्टार च ठीक है तम तम नाइन स्टार तो होना ओके ठीक है गुजारा ही करना रात आस्ते दो मंजियां स्टेशन तो ले लेनी है लो जी हो गया भाई तमला थी तो होना चाहिए बात बहुत अच्छा कमरा बेटे लेना दे नाल नाल जिथे मर्जी डाल लेना अपने कमरे नू चल पिछे जाके बह जा जहाज नू दाबू ना कर मैं और गल करनी है करी देखिया जहाज अगो चुकया गया बहुत ही शुगली बंदा यार डर लगता किसी कुत्त खाने दे विच मैं फस गया इहदे नाल मैनू क्यों भेजा है बेटा बहुत ड्रामा कर लिया तो हुण तू 8 बजे पूरे मैनू तैयार चाहिए एक पार्टी ते जाना आपां बेटे 8 तो 9 पूरा बाली ने अपनी मशूक नाल फोन ते गल करनी हुंदी उस टाइम बिल्कुल डिस्टर्बिंग नहीं चाहिए मैनू चल कोई नहीं यार रोज़ तू करदा अज उहदे नाल मैं कर लांगा तू पार्टी ते चला जी मेरा भरा यार जो मर्जी कर ला मैं 11 बजे तो पहले तेरी पार्टी दे विच नहीं हो जा सकता भाई तेरा 5 मिनट देना मैं बाली का पैंपर बदल ला यानी 11 का मतलब आ कि तू पार्टी टाइम तो बाद आएगा यार जिस पार्टी च बाली ने जाना हो 11 बजे शुरू होंगी तो जिथे बाली जाए उत्थे पार्टी भी नहीं होंगी वो एक गल सुनो बच्चे शुक्र कर तेन बाली नाल ले फिरन दिया है दरख्त के थले साइकिलों की दुकान पा के गए शटर भी लवाया होंगे ओके ठीक है बहुत पछताएगा इतों बहर निकल के ना सज्जे हाथ हो जाए जे तू मेरी गल मान लैंदा ना तो मैं तेनों एक बड़ी अंटीक तो बड़ी कमाल जी घड़ी देनी सी एक वो किहड़ी घड़ी है तो हाँ हाँ भला देख जरा इहदा कमाल चेक कर इस घड़ी दे विच एक ऐसा सिस्टम है कि जो मैं वेखांगा तू वेख सकदा जो तू वेखेगा मैं वेख सकदा वो किदा भला इहदी महंगी घड़ी है तो मेरे अर्गे बॉक्सर होनी चाहिए है तेरे को किदा गई है इहदे सैल सुल भी पैंदे कि उदा ही चलती भला है सैलां वाली नहीं बेटा चाबी वाली है नहीं ये कितना काम कितना कर दी मैंने तेरा चेक तो करा आ लेंस अपनी अख चला अन्ना ही ना कर दी कि नहीं कुछ नहीं हूँ अख चलावा वो आहो यार अच्छा लाना तो यह कैमरा मैं अपनी अख चला लिया जे मेरी अख में कुछ हो मैं छड़ना नहीं कुछ नज़र नहीं आंदे नहीं एक मिनट आह दे जबरदस्त आओ चेक करी तेरा ओए तू टीवी वेखन दिया मैनू भी नजर आंदे आई तेन मैं नजर आने मैनू तू आने दोनों नजर आने हाँ बहुत बसदारा आ लै इन अपने कंधे पिछे ला ला ये आवाज भी आएगी ओके कंधे पिछे आहो ला ला ऊ ला ला आवाज आ रही है इसलिए तेन मैं बार बार कहना कि बंदा बन जा की दा बंदा बना यार सादा ही बंदा बन जा मेरी अम्मी का बंदा है मैं उदा पुत्र ठीक है बेटा मैंने किसी की लोड़ नहीं बंदा बुंदा बनने यार वैसे बड़ा मजा आ रहा पार्टी यार वैसे जा मैं तेन रैत करती आप पूरे 11 बजे पार्टी से चला गए यार क्या ही बात है चल समान मेरे वापस कर बेटे सोचना भी नहीं समझे जिहड़ी चीज़ बाली नूं पसंद आ जाए ना वो बाली दी हो जाती है पुत्र जी क्योंकि बाली नाम है इतमाद का ਹੋਰ ਤਲਾਅ ਦੇ ਤਲੋ ਤਮਲਾ ਬੁੱਤ ਉਹ ਮੈਨੂੰ ਕੀ ਪਤਾ ਸੀਗਾ ਬੇਟਾ ਤੇਰੇ ਬਾਲੀ ਨੇ ਆ ਤੇ ਤੁਹਾਨੂੰ ਧੁੱਦ ਮਾਨੇ ਨਾ ਤੂੰ ਹੀ ਥਾਈ ਉਹਦੇ ਤਲੋ ਬਹੁਤ ਸਾ ਦੇਖ ਲਾ ਕਿਹੜਾ ਕਮਰਾ ਦੇ ਦਿੱਤਾ ਉਹਨੇ ਸਾਨੂੰ ਸਾਨੂੰ ਉਹਨੇ ਕਿਹਾ ਸੀ 9 ਸਟਾਰ ਚ ਕਮਰਾ ਲਿਆ ਓਏ ਬਾਲੀ ਇਸ ਕਮਰੇ ਦੇ ਵਿੱਚ ਰਹੇਗਾ ਉਹ ਇਹਦੇ ਨਾਲੋਂ ਵੱਡੇ ਬਾਲੀ ਦੇ ਬਾਥਰੂਮ ਹੁੰਦੇ ਆ ਇਸ ਕਮਰੇ ਦੇ ਵਿੱਚ ਸਿਰਫ ਕਿਸੇ ਦਾ ਜ਼ਮੀਰ ਸੌਂ ਸਕਦਾ ਬਾਲੀ ਨਹੀਂ ਸੌਂ ਸਕਦਾ ਵਾਹ ਓ ਕਿਸੇ ਪਾ ਮੁੜ ਜਾ ਬੌਸ ਪਾ ਓਏ ਮੈਨੂੰ ਰੋਕ ਲਾ ਮੈਂ ਬੱਟ ਦੇ ਇੰਨੇ ਕੁ ਟੋਟੇ ਕਰਨੇ ਕਿ ਹੱਥ 'ਚ ਕੈਲਕੂਲੇਟਰ ਫੜ ਕੇ ਵੀ ਤੁਹਾਡੇ ਕੋਲ ਕਿਹੜੇ ਨਹੀਂ ਹੋ ਜਾਣੇ ਮੇਰੇ ਇੱਕ ਨਾ ਡੇਲੇ ਨਾ ਕੱਢ ਮੈਨੂੰ ਤੇਰੇ ਤੋਂ ਡਰ ਲੱਗਣ ਦਿਆ ਤੋਂ ਪਹਿਲੇ ਕਿ ਤੂੰ ਮੈਨੂੰ ਕੁਛ ਕਵੇਂ ਮੈਂ ਤੈਨੂੰ ਵੈਸੇ ਹੀ ਛੱਡ ਕੇ ਚਲੇ ਜਾਣਾ ਓਏ ਸਭ ਦੇ ਸਾਹਮਣੇ ਉਹਨੇ ਬਾਲੀ ਦੇ ਕੋਲੋਂ ਮਾਫੀ ਨਾ ਮੰਗੀ ਤੇ ਫਿਰ ਗੱਲ ਕਰੀ ਬਾਲੀ ਮੈਨੂੰ ਮਾਫ਼ ਕਰ ਦੇ ਬਾਲੀ ਮੈਨੂੰ ਮਾਫ਼ ਕਰ ਦੇ ਵੇਖੀ ਬਾਲੀ ਮੈਨੂੰ ਮਾਫ਼ ਕਰ ਦੇ ਆਇਆ ਬਈ ਬਾਲੀ ਬਾਕਸਰ ਕਿਹਦਾ ਲੱਗਿਆ ਕਮਰਾ ਬਹੁਤ ਸੋਹਣਾ ਸੀ ਪਰ ਹੁਣ ਤੋਂ ਮੈਂ ਤੇਰੇ ਨਾਲ ਕੰਮ ਨਹੀਂ ਕਰਨਾ ਕੀ ਹੋਇਆ ਇੱਕਦਮ ਕਾਹਦਾ ਗੁੱਸਾ ਬਾਲੀ ਬਾਕਸਰ ਤੋਈ ਹੈ ਨਾ ਬਿਲਕੁਲ ਉਹ ਹੀ ਹੈ ਬੱਚੀ ਹਾਏ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਨਾ ਮੈਂ ਵੀ ਇਹ ਚਾਹੁੰਦਾ ਸੀ ਕਿ ਤੈਨੂੰ ਹੋਵੇ ਮੈਂ ਤੁਹਾਡੀ ਇੰਨੀ ਵੱਡੀ ਫੈਨ ਹਾਂ ਤੈਨੂੰ ਯਾਦ ਹੈ ਜਦੋਂ ਤੁਸੀਂ ਉਹ ਗਾਏ ਤੇ ਗੋਬਰ ਵਾਲੀ ਕਮਰਸ਼ੀਅਲ ਕੀਤੀ ਸੀ
मैं चंड मार के ना दंद बार कर देने गोए दी नहीं मक्खन दी सी। चल कोई नहीं। ओ भुल गई हुन जे मैं तेनू कहां के चल के खाना खावांगे ते फिर चाय पीवांगे। बिल्कुल चलना चाहिए। मैं तो वैसे ही एसएम जिनी फ्रेश मिट लभ रहे ना। ओ जाई ना तू। मैं ये की करने तू जो मर्जी करिए मेरा ओदा मसला। तू साडे विच के साडा मामा लगदा मरे। तू शीशे दे के खलो के ते अपने आप दे नाल गल्ला नहीं कर सकदा। सी इत्थे कुछ करन आए और याद रख की करना है। चल ठीक है मैं ओदे नाल बस खाना खा के ते हुणे वापस आया। तू उनी तेरे एवं बोर हुंदा रहेगा उनी के तेरे रास्ते ना तू मर जा। यार गल ते सुन यार जेड़ा भी सालन बच गया ना मैं तेरे लिए पैक करा लियावांगा। अच्छा बाली छेती वापस आना है। ओ यार पहले जार ते लैन दे जावांगे ते फिर वापस आवांगे ना। यार तू उनी तेरे तरह हवा चेक कर देख कैसी चल रही। तेरी भला को छोटी भैन भी है। ओ मर गई है। अच्छा पढ़ती किनवी च वे ओंतरिया मर गई है। अच्छा चल फिर ठीक है। वैसे ना तेरी बड़ी मेहरबानी मेरा मूड ऑफ सी। तू आ के ना मेरा मूड फ्रेश कर देता है जिकेगा। मैं चाहना कि तेरे की एक दोस्त ने इधर साइड ते हो जा ना ही आ रहे कोई। मैं कह जे खून लबन जा रहे हैं तो मेरा भी बी पॉजिटिव ही है। सलाम दो पागल हो गई बच गया फिर जानू सजी मुझे नहीं मर गई। मर गई नहीं ना गोली मारी इन वजड़ क्यों नहीं दी। वेरी सॉरी मैनू कहंदे ने एजेंट नूरी असी भी तुहाडे नाल दे आ। तू भी नाल ही है। बिल्कुल बाली त्या भी सारे अपने ही है। आए भी अपनी टीम दे विच ही है। शुक्र करो फिर बच गया जे बाली इत्थे तुसी। चल वे उठ बट बड़े डंड बनाए ने। नहीं बड़े बनाए ले की खाना वे एक हकीम को कुछ ते ले सी ओ खा रिया अजकल। मैनू ये ड्रामा पसंद नहीं आया। असल च बट जांदा सी कि एडमिशन तो पहले तेरा इम्तिहान हो जाए। इन्हें सारे ने इम्तिहान लेना। साडा इम्तिहान इन्हें बंदिया ना आता है पर तू इम्तिहान चो पास हो गया है। चलो भी तेरा 5 मिनट साल दो मिनट तेरा कल्या छड़ दे। बहुत चंगा काम किया तू सारे ने। बाहर बैठो मैं तुहानू आके नाम देना थोड़ा थोड़ा। आज तू सानू सबूत दिता है कि तू वाकई इस मिशन के काबिल से। वाकई हाँ ये तुहाडी मिस्टेक सी। तेरे च जिनी जान आना तू साडे अदारे का सब तो पावरफुल और अकलमंद भी इंस्पैक्टर बन सकता। सिर्फ एक क्रीम ले ला कोई अच्छी जी। बस तेन थोड़ी जी मैं काम दिया गल्ला दसनिया उस तो बाद तू बिल्कुल मेरे वर्गा बन जाएगा। चला हुण मैं तेन दसदा कि साडा मिशन की है ते असी किस तरह काम करना है ओदे उपर। इधर ध्यान कर दरा राजीव रियाद। हुण मैं तेन एक शै वहां ए बंदा ओही है जिन्हें साडा जहाज अगवा किया और एदा नाम है नाजी। आवे तेन होर शै वहां मसलन के जिदा तू लोगों को पैसे धारे लैन तो बाद नजर नहीं ना आता एच भी उही क्वालिटी है। यार वैसे कहना कहती जिद सारा कुछ नजर नहीं आता सही वो लवो दे नाल मेरे हिसाब नजर आ जाएगा। ये मेरे हिसाब से जो ट्रांसपेरेंट चीज है ये बट कुछ बहुत ही शौखा ने काफ़ी ज्यादा। वो तू तो क्या 8वें पार्टी से जाना 8 बजे जाना नहीं है।
मेरे बूटा जो हवा कर रही मैं तेरा चेंज कर ला। ओए भरावा तेरा अपने बूट दे यार कोई लो आ बूट दे ला यार किन्ने नंबर आउंदे तेनू पता है। बट तू गुस्सा ते नहीं कीता मैं तेनू लत मार के थल्ले सुट्टिया सी। एदे च गुस्सा करन वाली ते गल ही कोई नहीं, मैं केड़ा पहली वारी लत खादी। बट दा ते लत दा बड़ा पुराना दामन चोली दा साथ आ। आहो मेरे को ते लक्कड़ दीआं दो लत्तां अपणीआं हुंदीआं सी, मैं इक दिन मैं बाहर रखीआं, पता नहीं किसे ने रस्ते च जांदे ने किसे ने चुक लईआं। आ पहले नाजी तक पहुंचा देना लाजमे तुसी। फिकर ही ना कर। अले यार मेरे बैग दे विच ना दो आलू वाले परौंठे रख दी यार कदे। इंज तां मेरा बैग नहीं है कोई। तैनू मैं मठियाई वाले को ना रस्ते दे विच शापर लैके देना, वो भी डबल करा ली। हां नूरी तैयार हां? तैयार हां बस। तू कदी कदी मैनू बहुत ही सोहनी लगदी है। अच्छा मेहरबानी। डिवाइस कनेक्ट हो गए। ये कद ली लिया? इस पेन का ही तो सारा रौला। इदा का पेन एक नाजी के कोल भी आ, असी ये पेन नाजी तक पहुंचाना, नाजी वाला असी अपने कब्जे दे विच करना। इनू ना सारा कुछ दसी जा। नूरी हाले तक तेनू बेवकूफ समझदी। बट तेरी बड़ी मेहरबानी, जिहड़ी तेरी मेरी गल हुंदी ना उहदे विच बाली नूं ना लैके आया कर। ये तुहाडा आपस का मसला है। मेरे वास्ते अंदरों एक जूस कर ली। जूस तो मैं कल देना, मैनू अगली सीट ते पाया कर, मैं मुखड़ा तो वेख लिया करूँगा। बट मैनू लगता तू नूरी ना प्यार करता है। नहीं यार अभी शुगर लाई दा बस। नहीं मैनू दस मैं कोई गल तोड़ लेना। नहीं है। ओए भाजी बाबा। हाँ जी। ओ की हाल है जनाब तुहाडा, मैं तुहाडा बहुत वड्डा फैन। हेलो फैन। मैं तो छोटा जिहा फैन। लगदा भाई खिचो खिचो जनाब, जब किसे ताड़िया तो बाली बॉक्सर आया। किचो तुसी जनाब, तुसी किने मिलना है? मैं भाई जाना बाली बॉक्सर दे नाल आया। एक मिनट। ओए बाली यार इन्हां नूं दसिए पुछन दे कि तुसी किनू मिलना है। ओए तेनू मैं बाहर 20 रुपये देते, तू फिर अंदर आ गया, दफा हो जाए बाहर सिटो। ओए बस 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 मेरे नाल ही है यार, मैं मजाक करने आया सी। जिगर अपना यार है ते। बेटे मेरे हथे तू जिदन चढ़िया तेनू उदन दसूंगा। वेखी बाली दी टावर दसांगा तेनू मैं बेटे। अरे पिछे केड़ा वा मैनू तो दस। ओए चिट्टे वाला ला। ओए इन्ने जहाज चोरी किया यार, ते बेचारा बुजुर्ग जिया लगन दे ऐनु अपने। चुप कर सर। पर ध्यान ना जीव च पाओ भाई, इन्हां नूं कट के वापस पड़ा दे। बहुत बहुत सियाणा मैं ते। बाली बॉक्सर। हांजी हांजी कौन? ओ चाचा की हाल चाल? जी तबीयत सही ठीक है तुहाडी? बेटा तेरी जिहड़ी मैं फैट जिस बंदे ने करवाउणी उह तां जित्तण लई तैनूं बहुत मेहनत काफी करनी पई। अपणी वाले तुसीं बॉक्सर लै के आए ने जी, 6 प्यालियां दे उहनां ते इदां दा इक मिलदा। ਸਵਰ ਤੁਹਾਡੀ ਲੈਮਨ ਨਿੰਬੂ ਪਾ ਕੇ ਲਿਆ ਸਾਰਾ ਕੁਛ। ਲੋਕ ਤੁਹਾਡਾ ਆਟੋਗ੍ਰਾਫ ਲੈਣਾ ਚਾਹ ਰਹੇ ਨੇ। ਕਿਉਂ ਨਹੀਂ ਲਿਆ ਮੈਨੂੰ ਪੈਨ ਦੇ, ਮੈਂ ਦੇ ਦਿੰਦਾ। ਓਕੇ ਸਰ, ਮੇਰੇ ਕੋਲ ਨਹੀਂ ਹੈ। ਆਟੋਗ੍ਰਾਫ ਲੈਣ ਦਾ ਸ਼ੌਕ ਹੋਵੇ ਤਾਂ ਪੈਨ ਜੇਬ 'ਚ ਰੱਖੀਦਾ। ਸੋਰੀ ਸਰ, ਇਹ ਮੈਨੂੰ ਨਾ ਕਹਿ, ਇਹ ਜਾ ਕੇ ਉਹਨਾਂ ਨੂੰ ਕਹਿ। ਭਾਅ ਜੀ ਮੈਂ ਕਿੰਨਾ ਲਾਇਕ ਆਦਮੀ, ਮੇਰੇ ਕੋਲ ਪੈਨ ਨਹੀਂ ਨਿਕਲਿਆ ਇਸ ਵਜ੍ਹਾ। ਇਹ ਵੇਖਿਆ, ਜਿਹਨਾਂ ਨੂੰ ਪਤਾ ਨਾ ਕਿ ਕਲਮ ਦੀ ਕੀ ਤਾਕਤ ਹੁੰਦੀ, ਉਹਨਾਂ ਨੇ ਜੇਬ ਦੇ ਵਿੱਚ ਰੱਖਿਆ ਹੁੰਦਾ। ਇਹ ਪੜਦਾ ਰੱਖ, ਨਬੀਨਾ ਬਾਂਦਰ ਹੁੰਦਾ ਜੀ, ਮਾਹੌਲੀਆ ਮੁੰਡਾ ਬਣ। ਵੈਸੇ ਮੈਂ ਆਟੋਗ੍ਰਾਫ ਤੇ ਉਧਾਰ ਛੇਤੀ ਨਹੀਂ ਦਿੰਦਾ, ਇਹ ਸਮਝ ਲਾ ਕਿ ਮੈਂ ਤੇਰੀ ਇੱਜ਼ਤ ਰੱਖੀ। ਦੂਰ ਲਾਣ। ਸੋਰੀ ਤੁਹਾਡੀ ਵਜ੍ਹਾ ਤੋਂ ਮੈਨੂੰ ਥੋੜੀ ਪਰੇਸ਼ਾਨੀ ਹੋਈ, ਮਾਫੀ ਚਾਹੁੰਦਾ ਬਾਬਾ ਜੀ। ਓ ਸੋਰੀ, ਮੈਂ ਆਪਣੀ ਜੇਬ 'ਚ ਪਾ ਲਿਆ। ਹੈਲੋ ਆਪਣਾ ਮੈਂ ਬਾਸ ਹਾਂਗਕਾਂਗ ਦਾ ਗਤਾਜਰ ਮਿਲਣ ਆਇਆ ਤੁਹਾਨੂੰ, ਉਹ ਮਿਲਣਾ ਚਾਹ ਰਿਹਾ। ਓ ਕਾ ਫੇ ਹੁੰਦੀ ਬੁਲਾ। ਹਾਂਜੀ ਹਾਂਜੀ ਜ਼ਰੂਰ, ਸਾਰਾ ਕੰਮ ਹੋ ਗਿਆ ਜੀ। ਓਕੇ ਫੇਰ ਮਿਲਾਂਗੇ ਜ਼ਰੂਰ। ਜੀ ਜੀ ਕਿਉਂ ਨਹੀਂ ਮਿਲਾਂਗੇ, ਆਪਾਂ ਮਿਲਾਂਗੇ। ਦੋ ਮਰਲੇ 'ਚ ਜੰਗਲ ਹੁੰਦਾ ਜੀ। ਚਾਚਾ ਇੱਕ ਵਾਰੀ ਤਾਂ ਵੈਸੇ ਮੇਰੇ ਗੋਡੇ ਅਰਥ ਹੋ ਗਏ ਸੀ। ਹਾਂ ਵੈਰੀ ਗੁੱਡ। ਉਹ ਤਾਂ ਜਾ ਰਿਹਾ, ਤੂੰ ਲੋਕਾਂ ਨੂੰ ਆਪਣੇ ਧਿਆਨੇ ਲਾ। ਕੀ ਮਤਲਬ ਤੇਰਾ? ਮੈਂ ਮਦਾਰੀ ਦਾ ਬਾਂਦਰ? ਨਹੀਂ, ਬਾਂਦਰ ਦੇ ਨਾਲ ਉਹਨਾਂ ਕੋਈ ਇੱਕ ਹੋਰ ਜਾਨਵਰ ਵੀ ਹੁੰਦਾ, ਤੂੰ ਉਹ ਆ ਬੇਟੇ। ਓਏ ਉਹ ਤਾਂ ਕੁੱਤਾ ਹੁੰਦਾ। ਓਏ ਓਏ ਯਾ, ਦਿਸ ਇਜ਼ ਦਾ ਬਾਲੀ ਬਾਕਸਰ। ਆ ਜਾ ਬਾਲੀ ਦਾ ਕਮਾਲ ਦੇਖਣਾ ਤੇ। ਆ ਜਾ ਆ ਜਾ। ਬਾਲੀ ਆਇਆ, ਬਾਲੀ ਆਇਆ, ਬਾਲੀ ਆਇਆ ਰੇ। ਪਿਓ ਪਿਓ ਹੋਣ, ਤੁਸੀਂ ਜਹਾਜ਼ ਖਰੀਦਣਾ ਚਾਹੁੰਦੇ? ਹਾਂਜੀ, ਪਹਿਲੇ ਮੈਂ ਜਹਾਜ਼ ਵੇਖਾਂਗਾ ਫਿਰ। ਤੁਸੀਂ ਜਹਾਜ਼ ਖਰੀਦਣਾ ਕਿ ਉਹਦੇ ਨਾਲ ਮੰਗਣੀ ਕਰਾਉਣੀ? ਤੁਸੀਂ ਭਾਜਨ ਪੈਸੇ ਖਰਚਣੇ ਨੇ, ਚੀਜ਼ ਤਾਂ ਵੇਖਣੀ ਹੈ ਨਾ। ਉਹ ਜਹਾਜ਼ ਨਜ਼ਰ ਨਹੀਂ ਆਉਂਦਾ, ਖਰੀਦੋ ਕਿਤੇ ਨਜ਼ਰ ਆਏਗਾ। ਉਸ ਜਹਾਜ਼ ਦੇ ਵਿੱਚ ਬਾਸ਼ੁਮਾਰ ਕੁਆਲਿਟੀਆਂ ਨੇ, ਲੇਕਿਨ ਪਹਿਲੇ ਤੁਸੀਂ ਉਹਦਾ ਜਹਾਜ਼ ਦਾ ਜ਼ਰਾ ਇਸ ਕੰਪਿਊਟਰ 'ਤੇ ਰੇਟ ਲਿਖ ਦਿਓ ਕੀ ਦਿਓਗੇ, ਫਿਰ ਬਾਕੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ। ਲਾਤੀ ਕੀਮਤ
ਆਕਸੀਡੈਂਟ ਕੀਮਤ ਲਾਤੀ ਹੁਣ ਸਿਗਰਟ ਵੀ ਲਾਓ ਮਿਹਰਬਾਨੀ ਆ ਜਾਓ ਮੈਂ ਤੁਹਾਨੂੰ ਜਹਾਜ਼ ਦੀਆਂ ਕੁਛ ਖੂਬੀਆਂ ਦੱਸਾਂ ਜਹਾਜ਼ ਦੀ ਪਹਿਲੀ ਖੂਬੀ ਇਹ ਹੈ ਕਿ ਉਹਦੇ 'ਚ USB ਲੱਗੀ ਮੋਬਾਈਲ ਵੀ ਚਾਰਜ ਹੋ ਜਾਂਦਾ ਉਹਦੇ ਵਿੱਚ ਦੂਸਰੀ ਖੂਬੀ ਕਿ ਹਵਾ 'ਚ ਵੀ ਬੰਦ ਹੋ ਜਾਏ ਤਾਂ ਤੁਸੀਂ ਉੱਥੇ ਵੀ ਧੱਕਾ ਲਵਾ ਸਕਦੇ ਤੈਨੂੰ ਫਾਂਸੀ ਕਿਹਨੇ ਦੇਤੀ ਤੂੰ ਇੱਥੇ ਕੀ ਕਰਨ ਨੇ ਉੱਥੇ ਜਾ ਕੇ ਲੋਕਾਂ ਨੂੰ ਆਪਣੇ ਆਰੇ ਲਾ ਲਾ ਆਇਆ ਯਾਰ ਸਾਰਿਆਂ ਨੂੰ ਆਪਣੇ ਆਰੇ ਲਾਇਆ ਓਏ ਤੇਰਾ ਕੰਮ ਹੁਣ ਮੁੱਕ ਗਿਆ ਸ਼ੁਰੂ ਹੋਇਆ ਬੇਟੇ ਮੇਰਾ ਕੰਮ ਅਸਲ ਦੇ ਵਿੱਚ ਤੇ ਹੁਣ ਸ਼ੁਰੂ ਹੋਇਆ ਮੇਰੇ ਕੋਲ ਸਾਰੇ ਕੰਮ ਕਰਵਾ ਕੇ ਤੇ ਹੁਣ ਮੈਂ ਫਾਰਗ ਹੈ ਕੰਮ ਖਰਾਬ ਹੋ ਗਿਆ ਬੇਟੇ ਤੂੰ ਸਿਕਿਉਰਟੀ ਅਲਾਰਮ ਤੇ ਖਲੋਤਾ ਇੱਥੇ ਕਿਹੜਾ ਤੇਰੀ ਬੇਬੇ ਨੇ ਅਲਾਰਮ ਫਿੱਟ ਕੀਤਾ ਆ ਜਿਹੜਾ ਹੈ ਆਊਚ ਹੁਣ ਰਿਹਾ ਛੇਤੀ ਬਟ ਮੈਂ ਤੇ ਕਹਿੰਦਾ ਲਾਰਾ ਮੱਜ ਗਿਆ ਨਿਕਲ ਚੱਲੀਏ ਆਪਾਂ ਕਿਤੇ ਫੜੇ ਨਾ ਜਾਈਏ ਯਾਰ ਪਾਲਾ ਛੇਤੀ ਕਰ ਤੇਰੇ ਸਾਹਮਣੇ ਨਹੀਂ ਪਾਉਣਾ ਮੈਨੂੰ ਸ਼ਰਮ ਆਉਂਦੀ ਮਾਮਾ ਮੂੰਹ ਤੇ ਪਾਉਣਾ ਯਾਰ ਇਹ ਤੇ ਲੰਡੇ ਦਾ ਲੱਗਦਾ ਬਕਵਾਸ ਬੰਦ ਛੇਤੀ ਕਰ ਮੂੰਹ ਤੇ ਪਾਇ ਨੇ ਅੱਛਾ ਭਾਈ ਅੱਲ ਫੜ ਹੈ ਮਾਮਾ ਇਹ ਕਿਤੇ ਹੋਰ ਪਾਉਣ ਵਾਲਾ ਸੀ ਮੇਰੇ ਮੂੰਹ ਤੇ ਪਵਾਤਾ ਤੂੰ ਯਾਰ ਚੁੱਪ ਕਰ ਬਕਵਾਸ ਬੰਦ ਕਰ ਯਾਰ ਇਹ ਤੇ ਜੋ ਬੋ ਹੁੰਦਾ ਯਾਰ ਚੁੱਪ ਬਾਟੇ ਕਿਤੇ ਹੋਰ ਪਾਉਣ ਵਾਲਾ ਯਾਰ ਤੂੰ ਮੇਰੇ ਮੂੰਹ ਤੇ ਬੋ ਤੈਨੂੰ ਬੋ ਆਈ ਜਾਂਦੀ ਯਾਰ ਮੈਂ ਤੈਨੂੰ ਕਹਿੰਦਾ ਮੈਨੂੰ ਉਲਟੀ ਆਉਣ ਨੂੰ ਕਰਨ ਦੇ ਕਿ ਤੂੰ ਲਾਵੇਂ ਕੱਪੜੇ ਦਾ ਸਟਾਫ ਹੀ ਇਸ ਤਰ੍ਹਾਂ ਦਾ ਆਵੇ ਤੇਰੇ ਸਾਹਮਣੇ ਮੈਂ ਵੀ ਪਾਉਣ ਲੱਗਾ ਇਹ ਡੈਨ ਔਰ ਉਸ ਜਹਾਜ਼ ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਤੇ ਰਸਤੇ 'ਚ ਤੇਲ ਮੁੱਕ ਜਾਏ ਤੇ ਇੱਕ ਪੈਟਰੋਲ ਦੀ ਸ਼ੀਸ਼ੀ ਪਾਓ ਤੇ ਪੰਪ ਤੱਕ ਸਕੂਨ ਦੇ ਨਾਲ ਜਿਹੜਾ ਪਹੁੰਚ ਜਾਂਦਾ ਓਏ ਓਏ ਆ ਗਏ ਯਾਰ ਅਸੀਂ ਮੈਂ ਤੈਨੂੰ ਠੁੱਡ ਮਾਰ ਕੇ ਥੱਲੇ ਸਿਰ ਚੁੱਪ ਕਰ ਜਾ ਮੈਂ ਆ ਗਿਆ ਸੀ ਆਪਸ ਦੀ ਗੱਲ ਯਾਰ ਮਜ਼ਾ ਬਹੁਤ ਜ਼ਿਆਦਾ ਆ ਰਿਹਾ ਸਾਲਿਆ ਤੇਰੇ ਪਿਓ ਦਾ ਪਗੋੜਾ ਨਹੀਂ ਗਿਆ ਬੰਦੀ ਚੁੱਪ ਕਰ ਜਾ ਓਏ ਬੱਟ ਮੇਰਾ ਲੱਕ ਗਿਆ ਯਾਰ ਮੇਰੀ ਲੱਤ ਗਈ ਲੱਕ ਦੀ ਲੱਤ ਤੇਰੇ ਇਹੋ ਜਿਹੇ ਫਾਰਮੂਲੇ ਤੇ ਬਾਲੀ ਤੇਰੇ ਪਾਰ ਦੀ ਵਜ੍ਹਾ ਤੋਂ ਟੁੱਟਾਈ ਯਾਰ ਹੁਣ ਕੀ ਕਰਨਾ ਮੈਨੂੰ ਇਹ ਦੱਸ ਤੂੰ ਯਾਰ ਤੂੰ ਤੇ ਚੁੱਪ ਕਰ ਜਾ ਯਾਨੀ ਕਿ ਇੱਕ ਵਾਰੀ ਫੇਰ ਆ ਭਾਈ ਜੀ ਤੁਸੀਂ ਅੱਧੇ ਘੰਟੇ 'ਚ ਕਰਾਚੀ ਪਹੁੰਚਣ ਦੀ ਗੱਲ ਕਰਦੇ ਇਸ ਜਹਾਜ਼ ਨੇ 3.5-4 ਘੰਟੇ 'ਚ ਕਰਾਚੀ ਪਹੁੰਚ ਜਾਇਆ ਕਰਨਾ ਵੇਖਣਾ ਤੁਸੀਂ ਸਰ ਜੀ ਹਾਂ ਅਸੀਂ ਸਿਕਿਉਰਟੀ ਕੈਮਰਿਆਂ ਦੇ ਵਿੱਚ ਵੇਖਿਆ ਇੱਥੇ ਕੋਈ ਗੜਬੜ ਹੈ ਕੋਈ ਬੰਦੇ ਅੰਦਰ ਆਏ ਹੈ ਤੁਸੀਂ ਟਵਾਣਾ ਸਾਹਿਬ ਜਰਾ 10 ਮਿੰਟ ਬਾਹਰ ਖਲਵੋ ਜਾ ਕੇ ਤੇ ਮੈਂ ਆਇਆ ਕਿਉਂ ਜੀ ਬਹਿਣ ਨੂੰ ਕੁਰਸੀ ਕੋਈ ਨਹੀਂ ਕੁਰਸੀ ਜਿਨ੍ਹਾਂ ਦੇ ਕੋਲ ਆ ਜਨਾਬ ਉਹ ਤੇ ਛੱਡਣ ਨਹੀਂ ਦੇ ਚਲੋ ਬੰਦ ਕਰੋ ਦਰਵਾਜ਼ਾ ਬਾਟੇ ਇਹਨਾਂ ਵੀ ਤੁਹਾਨੂੰ ਪਤਾ ਲੱਗ ਜਾਣਾ ਕਿ ਆਪਾਂ ਦੋਵੇਂ ਇੱਥੇ ਹੀ ਹਾਂ ਪਰ ਨਹੀਂ ਉਹਨਾਂ ਨੂੰ ਪਤਾ ਲੱਗਦਾ ਫਿਕਰ ਨਾ ਕਰ ਤੂੰ ਸਾਰੇ ਜਾਣੇ ਛੱਤ ਤੇ ਪਹੁੰਚੋ ਆ ਜਾ ਓਏ ਯਾਰ ਬਾਟੋ ਹੁਣ ਕੀ ਕਰਨਾ ਹੈ ਹੁਣ ਆਪਾਂ ਥੱਲੇ ਜੰਪ ਲਾਉਣਾ ਮੈਂ ਸਪੀਡ ਮਾਰ ਕੇ ਤੇਰਾ ਮੂੰਹ ਦੂਜੇ ਪਾਸੇ ਲਾ ਦੇਣਾ ਬਾਟੇ ਮਜ਼ਾਕ ਕਰਨ ਦਾ ਟਾਈਮ ਹੈ ਮਜ਼ਾਕ ਨਹੀਂ ਉਹ ਜਾ ਤੇਰਾ ਤੇ ਦਿਮਾਗ ਖਰਾਬ ਆ ਮੈਂ ਇਧਰੋਂ ਨਸਲ ਬਾਲੀ ਇਸ ਤੋਂ ਇਲਾਵਾ ਆਪਣੇ ਕੋਲ ਕੋਈ ਚਾਂਸ ਨਹੀਂ ਹੈਗਾ ਇੱਥੇ ਕੋਲ ਹੀ ਬਾਲੀ ਓਏ ਕਿੱਥੇ ਚੱਲਾ ਮੈਨੂੰ ਛੱਡ ਕੇ 1-2-3 ਚੱਲ ਮੈਂ ਜੰਨਤ ਆ ਗਿਆ ਹੈ ਬੇਟਾ ਜੋ ਜਿੱਥੇ ਹੋਏਗਾ ਉਹ ਦੋਜ਼ਖ ਹੋਏਗੀ ਜੰਨਤ ਨਹੀਂ ਓਏ ਪਤਾ ਆਪਾਂ ਬਚ ਕੇ ਨਿਕਲ ਛੇਤੀ ਕਰੋ ਬਾਲੀ ਮੇਰੇ 5 ਗਿੰਨ ਤੋਂ ਬਾਅਦ ਦੌੜ ਲਾਣਾ ਲੰਮੇ ਹੋ ਜਾਣੇ ਮੈਂ ਤਾਂ ਕਹਿੰਦਾ 3 ਤੱਕ ਨਹੀਂ ਮੈਂ 5 ਗਿੰਨ ਨੇ 5 ਤੱਕ ਨਾ 3 ਗਿੰਨਾਂ ਯਾਰ 3 ਸਿਰ ਗੋਲੀ ਮਾਰ ਚੱਲ ਦੌੜ ਆਪਣੀ ਜੈਕਟ ਲਾ ਦੇ ਪਾਣੀ ਮਰੇ ਮਾਲਿਸ਼ ਕਰਾਉਣ ਲੱਗੇ ਸੀ ਲਾ ਦੇ ਓਏ ਬੱਚ ਕਿੱਥੇ ਫਸਾਤਾ ਮੈਨੂੰ ਫਸੇ ਨਹੀਂ ਬੇਟਾ ਬੱਟ ਕੀ ਕਰੀ ਜਾਂਦਾ ਯਾਰ ਤੂੰ ਸਬਰ ਕਰ ਸਬਰ ਓਏ ਬਾਲੀ ਕਿਸੇ ਕੋਲ ਨਹੀਂ ਡਰਦਾ ਬਾਲੀ ਉਹ ਤੂੰ ਕਰਨ ਕਿਤੇ ਐਵੇਂ ਤੇ ਦੱਸ ਕੁਛ ਐ
ਵੇਖੀ ਪੱਟ ਦਾ ਕਮਾਲ ਓਏ ਇੱਕ ਬੰਦਾ ਪਿੱਛੇ ਆਈ ਜਾ ਰਿਹਾ ਆਪਣੇ ਤੇ ਰੋਕ ਉਹਨੂੰ ਅੱਗੇ ਹੋ ਕੇ ਮੈਨੂੰ ਕੀ ਕਹਿੰਦੇ ਆ ਯਾਰੋ ਐਡੀ ਮਿਹਨਤ ਨਾਲ ਲੱਗੇ ਆਉਂਦੇ ਮੈਂ ਰੋਕ ਲਵਾਂ ਤੇ ਫਿਰ ਜਾ ਕੇ ਜੱਫੀ ਪਾ ਲਾ ਉਹਦੇ ਨਾਲ ਓਏ ਓਏ ਸਰ ਬੈ ਪੱਟ ਤੇ ਲੱਖ ਦੀ ਲਾਨਤ ਆਪਣੀ ਵੱਲੋਂ ਮਿਸ਼ਨ ਤੇ ਨਿਕਲੇ ਇੱਕ ਪ੍ਰਸਤਾਵ ਤੱਕ ਨਹੀਂ ਇੱਧਰ ਕੋ ਓਏ ਉਹ ਬੰਦਾ ਬਿਲਕੁਲ ਕੋਲ ਆ ਗਿਆ ਮੇਰੇ ਇੱਕ ਮਿੱਠਾ ਇੱਧਰ ਜਦੋਂ ਕੋਲ ਪਹੁੰਚੇਗਾ ਤੇ ਮੈਨੂੰ ਵਾਜ ਦੇ ਦੇਈ ਆਇਆ ਨਹੀਂ ਹੁਣ ਆਇਆ ਠੀਕ ਆ ਪਰ ਓਏ ਕੀ ਆ ਆਸੂ ਗੈਸ ਓਏ ਦਾ ਕੋ ਬਟਨ ਮੋਟਰ ਵੀ ਹੈਗਾ ਕਿਤੇ ਸਿਰ ਦਾ ਓਏ ਤਾਈ ਸਿਰ ਦੇ ਮਰ ਗਏ ਹੋ ਨਹੀਂ ਹਲੇ ਨਹੀਂ ਮਰੇ ਬੇਟੇ ਹੋਰ ਕੀ ਕਰੀਏ ਇਹਨੂੰ ਫੜ ਉੱਤੇ ਉੱਤੇ ਵੇ ਇਹਨੂੰ ਫੜ ਫੜ ਲਿਆ ਪੱਟ ਬੜੇ ਟਾਈਮ ਸਿਰ ਪਕਾਨਾ ਲੱਭਿਆ ਤੂੰ ਯਾਰ ਵੈਸੇ ਪਕਾਨੇ ਮੇਰੀ ਜੇਬ ਚ ਹੁੰਦੇ ਬੇਟੇ ਓਏ ਪੱਟ ਆਪਾਂ ਕਿੰਨਾ ਉੱਤੇ ਆ ਗਿਆ ਨਾ ਚੁੱਪ ਕਰ ਮਰੇ ਨਜ਼ਰ ਨਾ ਲਾ ਦੇਈ ਆਲਾ ਫੜ ਵੇਖਿਆ ਨਜ਼ਰ ਲੱਗ ਗਈ ਜਿਹੜਾ ਉੱਤੇ ਜਾਂਦਾ ਹੋਵੇ ਦੁਨੀਆ ਤੋਂ ਵੇਖਿਆ ਨਹੀਂ ਜਾਂਦਾ ਬਾਲੀ ਧਿਆਨ ਨਾ ਕਿਸੇ ਤੇ ਅੰਟੀਨੇ ਤੇ ਨਾ ਡਿੱਗੀ ਥੱਲਿਓ ਇੰਜ ਲੱਗਣਾ ਕੌਆ ਬੈਠਾ ਅੰਟੀਨੇ ਤੇ ਓਏ ਕਿੱਧਰ ਚਾਈ ਜੰਨੇ ਆਪਾਂ ਥੱਲੇ ਨੂੰ ਓਏ ਆਪਾਂ ਥੱਲੇ ਟਿਕੇ ਲਈ ਪਾ ਲੈ ਓਏ ਦੇਖਦਾ ਚੁੱਪ ਮਾਮਾ ਤੂੰ ਮੈਨੂੰ ਲੈ ਲੈ ਚਾਈ ਕਿਆ ਕਰ ਫਟ ਧਿਆਨ ਨਾ ਕਿਸੇ ਸਸਤੀ ਗੱਡੀ ਥੱਲੇ ਨਾ ਆਈ ਨਹੀਂ ਮੈਂ ਯਹੀ ਠੀਕ ਹਾਂ ਜਦੋਂ ਮੈਂ ਕਵਾ ਨਾ ਉਦੋਂ ਹੱਥ ਛੱਡ ਦੇ ਤੇਰਾ ਦਿਮਾਗ ਖਰਾਬ ਹੈ ਥੱਲੇ ਡਿੱਗ ਕੇ ਮਰਨਾ ਯਾਰ ਯਾਰ ਇੱਥੇ ਖਲੋ ਕੇ ਉਹਨਾਂ ਦੀ ਗੋਲੀ ਨਾਲ ਜੋ ਮਰਨਾ ਥੱਲੇ ਡਿੱਗ ਕੇ ਬੰਦਾ ਜੀਣ ਦਾ ਰਿਸਕ ਲਵੇ ਮਰੇ ਇੱਕੀਆਂ ਸਿਮਾਂ ਵਾਲਾ ਮੋਬਾਈਲ ਹੁੰਦਾ ਹੀ ਤੈਨੂੰ ਇੱਥੇ ਵੀ ਜੁਗਤਾ ਸੁੱਚਣ ਪਈ ਆ ਚੱਲ ਲੱਗਦਾ ਮੇਰੀ ਲੱਤ ਟੁੱਟ ਗਈ ਇਨਸ਼ਾਅੱਲਾ ਅੱਲਾ ਤੋੜ ਗਏ ਪਰ ਇਹਨਾਂ ਦੇ ਇੱਥੋਂ ਸਿੱਧਾ ਕਿੱਦਾਂ ਬਚ ਕੇ ਜਾਣਾ ਸੀ ਇਹ ਸੋਚਣ ਦੇ ਜ਼ਰਾ ਮੈਨੂੰ ਇੱਕ ਮਿੰਟ ਠਹਿਰ ਕਰੀ ਮੈਂ ਖੋਲਾ ਤੇ ਵਿੱਚੋਂ ਚਾਬੀ ਨਿਕਲਾਵੇ ਆ ਸ਼ੁਕਰ ਨਿਕਲਾਈ ਓਏ ਕਰਨ ਕੀ ਲੱਗਾ ਤੂੰ ਐ ਵੇਖੀ ਜਾਣ ਲੈਟਸ ਗੋ ਬਾਲੀ ਅੱਜ ਤੇ ਮੈਂ ਤੇਰਾ ਫੈਨ ਹੀ ਹੋ ਗਿਆ ਯਾਰ ਓ ਪਰੇ ਮਾਰੇ ਹਾਲਾਂਕਿ ਯਕੀਨ ਕਰ ਤੈਨੂੰ ਗਾਲ ਕੱਢਣ ਲੱਗਿਆ ਵੀ ਸ਼ਰਮਿੰਦਗੀ ਹੁੰਦੀ ਪਰ ਮੈਂ ਤੇਰਾ ਵੇਲੀ ਫੈਨ ਹੋ ਗਿਆ ਓ ਬੱਟ ਤੂੰ ਮਰਾਸੀ ਵੀ ਹੈ ਨਹੀਂ ਐਵੇਂ ਤੇਰਾ ਸ਼ਕਲ ਲੱਗਿਆ ਓਏ ਫੇਰ ਆ ਗਈ ਯਾਰ ਉਧਰ ਦੇ ਸ਼ਾਬਾਸ਼ ਬਾਲੀ ਆਈ ਤਾਂ ਤੂੰ ਕਮਾਲ ਹੀ ਕਰ ਗਿਆ ਯਾਰ ਯਾਰ ਚੱਲ ਰੋਕ ਲਾ ਬਾਲੀ ਮੈਨੂੰ ਚੱਕਰ ਆਉਣ ਲੱਗ ਪਿਆ ਮੇਰੇ ਘੁੰਮੀ ਜਾਂਦੇ ਆ ਰੋਕ ਇੱਥੇ ਗੱਡੀ ਰੋਕ ਲੈ ਕਿਉਂ ਤੂੰ ਚਲਾਉਣੀ ਆ ਜਾ ਮੁਬਾਰਕ ਹੋਵੇ ਭਾਈ ਜਾਨ
9 ਨੰਬਰ ਡੱਬੇ ਦੇ ਵਿੱਚੋਂ ਤੁਹਾਡੀ ਕਾਰ ਨਿਕਲ ਆਈ ਜਨਾਬ ਐ ਫੜੋ ਚਾਬੀ ਤੇ ਮੈਨੂੰ ਐਸਪੀ ਦੀ ਚਾਬੀ ਦੇ ਦਿਓ ਚੱਲ ਬੈ ਓਏ 9 ਨੰਬਰ ਡੱਬੇ ਵਾਲਾ ਵਾਕਿਆ ਕਿਦੋਂ ਪੇਸ਼ ਆਇਆ ਭਾਈ ਜਾਨ ਓ ਯਾਰ ਛੇਤੀ ਬਹਿਣ ਓਏ ਆ ਗਏ ਯਾਰ ਬਹਿ ਗਏ ਛੇਤੀ ਯਾਰ ਤੋਰ ਪੱਟ ਹੋਲੀ ਓਏ ਪੱਟ ਹੋਲੀ ਓਏ ਭਾਈ ਹੋਲੀ ਮੈਨੂੰ ਝਟਕੇ ਲੱਗਦੇ ਪੱਟ ਓਏ ਹੋਲੀ ਯਾਰ ਓਏ 1 ਮਿੰਟ ਰੋਕੇ ਮੈਨੂੰ ਲੱਗਦਾ ਪਿੱਛੇ ਮੇਰਾ ਕੁਰਤਾ ਡਿੱਗ ਪਈ ਟੈਨਸ਼ਨ ਨਾ ਲੈ ਮੈਂ ਤੈਨੂੰ ਨਵਾਂ ਬਵਾਲਕ ਦੇਵਾਂਗਾ ਕੁੱਟ ਕੇ ਫੜ ਬਾਜੀ ਮਰੇ ਕੀ ਮੈਂ ਕਲਾਸ ਨਾ ਫੜਨਾ ਹੁਣ ਫਿਰ ਆ ਗਈ ਹੋਲੀ ਬੇਬੀਰਾ ਹੋਲੀ ਬੇਬੀਰਾ ਬੇਬੀਰਾ ਮੈਨੂੰ ਇੱਥੇ ਲਾ ਦੇਵੇ ਹੋਲੀ ਬਜਾ ਦੇ ਪੱਟ चल बह फिर आम ना तू इथो कुछ खा पी ला फिर सवेरे इथो चलांगे ਮੇਹਰਬਾਨੀ हाँ ठीक है चल इन्हें सेव कर ले पीछे कर नूरी तू थक गई होनी है ना मेरा मतलब जा थोड़ा जा आराम ही कर ला एवी तबीयत ना ना खराब हो जाए नहीं फिर की मैं ते कम रात दी करन दई हां हां फिर तू थोड़ा जाके आराम कर ला असी काम जेड़ा ना वो आप ही देख लांगे मैं वाकई चली जावा हां हां मैं सांभ लांगा सारा काम मेनू केड़ा आंदा है तू जा वाकई फिर प्रा होवे ते तेरे वर्गा ठीक मेनू एक चाह भेज देना चाह ना नींद नहीं आनी जाके सो जा जरा ले भाई जा बट जाके नु अपने दिल दी गल कह दे आज इदां दे मौके बार बार नहीं मिलदे हुंदे चल जा जाके अपने दिल दी गल नु कह दे मेनू ते प्रा कह गई वीरे नहीं ते मैं जाके कह देनी यार मैं जाना अगर मेरी चपेट मार दे मेरे मुंह नहीं मारदी तू हिम्मत ते कर नहीं यार ओदा की पता को गाला करनी शुरू कर दे यार लोग इस काम च गोली खा लेंदे है ਉਹ ਵੀ ਇੰਪੋਰਟਡ ਫੇਰ ਸਹੀ ਨਾ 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 ਬੇਟੇ ਹੁਣੇ ਹੀ ਜਾਣਾ ਹੁਣੇ ਗੱਲ ਕਰਨੀ ਹੈ ਔਖਾ ਕੰਮ ਆਸਾਨ ਹੈ ਬਹੁਤ ਅੱਛਾ ਸ਼ਹਿਜ਼ਾਦਾ ਭੱਟ ਮੈਸੇਜ ਦੇ ਵਿੱਚ ਲਿਖਿਆ ਕਿ ਨਾਜੀ ਪੂਲ ਤੇ ਨਹਾਉਣ ਜਾ ਰਿਹਾ ਹੈ ਉਹਨੇ ਨਹਾਉਣਾ ਹੀ ਸੀ ਤੈਨੂੰ ਉਹਦਾ ਇੰਨਾ ਕਿੱਦਾਂ ਪਤਾ ਵੀ ਉਹਨੇ ਨਹਾਉਣਾ ਹੀ ਸੀਗਾ ਕਿਉਂਕਿ ਤੂੰ ਜੋ ਉਹਦੇ ਮਹਿਲ 'ਚ ਹੋ ਕੇ ਆਇਆ ਮੈਂ ਵੀ ਟਾਈਮ ਕੱਢ ਕੇ ਨਹਾਉਣਾ ਯਾਰ ਇਹਦੇ ਨਾਲ ਬਹੁਤ ਦੇਰ ਦਾ ਫਿਰਨੇ ਆ ਮੈਂ ਬਾਹਰ ਰਹਿ ਕੇ ਨਜ਼ਰ ਰੱਖਦੀ ਆ ਓ 1 ਮਿੰਟ ਮੇਰੀ ਗੱਲ ਤਾਂ ਸੁਣ ਜਾ ਕਾ ਲਈਏ ਆਪਣਾ ਖਿਆਲ ਰੱਖੀ ਤੂੰ ਵੀ ਕਦੀ ਤੇ ਫਸੇਂਗੇ ਨਾ ਆਜਾ ਪਹਿਲੇ ਜਿਹੜਾ ਅਸੀਂ ਫਸੇ ਉਹਦਾ ਕੁਝ ਕਰ ਲਈਏ ਬਟ ਮੈਂ ਚਾਹੁੰਦਾ ਮੈਂ ਦੁਨੀਆ ਦਾ ਸਭ ਤੋਂ ਵੱਡਾ ਬਾਕਸਰ ਬਣ ਜਾ ਸੋਚੀ ਵੀ ਨਾ ਬੇਟੇ ਯਾਰ ਤੂੰ ਕਿਹੜਾ ਬਾਕਸਰ ਹੈ ਜਿਹੜਾ ਮੇਰੇ ਤੋਂ ਸੜਨਾ ਤੈਨੂੰ ਪਤਾ ਨਹੀਂ ਕਾਹਦਾ ਸਾੜਾ ਪੈਂਦਾ ਮੇਰਾ ਹਾਂ ਮੈਂ ਉਹਨਾਂ ਨੂੰ ਵੇਖ ਰਿਹਾ ਦੋਵੇਂ ਅੰਦਰ ਆ ਰਹੇ ਨੇ ਅੱਛਾ ਬਟ ਜੇ ਜਾਲ ਆਪਾਂ ਲੈ ਰਹੇ ਤਾਂ ਮੈਨੂੰ ਕੀ ਨਾਮ ਮਿਲੇਗਾ ਤੇਰੇ ਹਿਸਾਬ ਦਾ ਓਏ ਪਾਣੀ 'ਚ ਸਲਾ ਜੀਤ ਮਿਕਸ ਕੀਤੀ ਸਾਰੇ ਹੀ ਬਾਬੇ ਇੱਥੇ ਨਹਾਈ ਜਾ ਰਹੇ ਬਲੀ ਦੇ ਸਿਗਨਲ ਨਹੀਂ ਆ ਰਹੇ ਉਹ ਕਿਉਂ ਮੈਨੂੰ ਲੱਗਦਾ ਇੱਥੇ ਸਿਗਨਲ ਇਹਨਾਂ ਨੇ ਆਪ ਬੰਦ ਕੀਤੇ ਹੈ ਬਲੀ ਇੱਥੇ ਕੋਈ ਰੌਲਾ ਹੈ ਚੱਲੇ ਤੋਂ ਨਿਕਲ ਉਹ ਖਾਤੋ ਵੀ ਅਸੀਂ ਆਪਣਾ ਕੰਮ ਕਰਕੇ ਜਾਣਾ ਬਾਬੇ ਬੂਬੇ ਨੇ ਕੀ ਕਰ ਲੈਣਾ ਸਾਡਾ ਓਏ ਬੇਵਾ ਕੂਫਾ ਇਹ ਬਾਬੇ ਬੂਬੇ ਜਿਹੜੇ ਸਾਰੇ ਗਾਇਬ ਹੋ ਜਾਣੇ ਆ ਤੇ ਵੱਡੇ ਬਾਡੀ ਬਿਲਡਰ ਨਿਕਲ ਆਉਣੇ ਪਿਸਤੌਲਾਂ ਲੈ ਕੇ ਇਸ ਤੋਂ ਇੱਥੋਂ ਨਿਕਲੀਏ ਜਲਦੀ ਭੱਜ ਖੈਰ ਇੱਕ ਮਿੰਟ ਯਾਰ ਵੀ ਕਿੱਡੇ ਸ਼ਰੀਫ ਜੇ ਬਾਬੇ ਵਿਚਾਰੇ ਯਾਰ ਜਾਦ ਲੈ ਕੇ ਜਾਣਾ ਸਾਡੇ ਮੁਲਕ ਦੀ ਇੱਜ਼ਤ ਦਾ ਸਵਾਲ ਆ ਬਾਲੀ ਤੇਰੇ ਨਾਲ ਫੇਡ ਰਹੀ ਜਾਂਦਾ ਨਾਜੀ ਨੂੰ ਵੀ ਤਾਂ ਪਤਾ ਲੱਗੇ ਨਾ ਵੀ ਕਿਹੜੀ ਬਲਾਓ ਦੇ ਪਿੱਛੇ ਪੈ ਗਈ ਹੈ ਮੈਂ ਜਾਦ ਲੈਣ ਤੋਂ ਬਗੈਰ ਇੱਥੋਂ ਨਹੀਂ ਜਾਣਾ ਅੱਜ ਓਏ
ओए चलो साडा जहाज कट छेती कर। केड़ा जहाज भाई, मैं ते तौलिया किराए ते दिना, की हो गया तेनू? भाजी 20 रुपए घंटे ते तौलिया वापस रख दे। बाली मुड़ जा, मैं तेनू कही जाना ही। ओ कुछ भी नहीं थे यार, किन्ने शरीफ जे लोग है सारे। मैनू लगता नाजी ने सारे शहर के दादे दादे कट्ठे करके ना इत्थे लिया के ते गवाह कर ले। वाह वाह वेख जरा किन्ना सुकून है यार इत्थे। हेलो चाचा, मैं बाली बॉक्सर। मैं लानत नहीं भेजदा। अच्छा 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 अच्छा, ए इना बाबे नु इथे पता क्यों रखे? घर भी लड़ाई पाई रखदे, इसे तो इथे ने सही कीता। मैं जिंदगी दी सब तो वड्डी गलती अज तेरे पीछे लग के कर रहा यार। तेनू जहाज चाहिए ना, तेनू मैं हुणे देना। आओ जाओ बाबयां दे कोल ही जहाज जा फड़ के लिया, ते जे उहनां दे कोलों ना निकलिया ते बेटे मैं वापस आ के तेरे ओल चपेड़ा। ओए बाली दौड़। उधर किनू गोली मारी जाना? ओए ओ पैप नू मारन दिया। बाली आप पिस्तौल फड़ दे, ज्यादा मर गया सीधा उस पैप वाल चल। जल्दी कर दे छोटा। अरे चलो दूरी का पता करिए चला जा छेती। मर गई? चल चलिए यार। नूरी मर गई है? हाँ मर गई। पट जाके देखना तो चाहिए सी सानू। यार सारा कुछ तो वेख लिया। यार हो सकता नूरी जख्मी होवे, विच असीं अगे गए ही नहीं। यार ओदे खिलर गई होनी बेचारी सारी। ये सारा तेरे मिशन ने बेड़ा कर कीता। नूरी मरी है, तू लगदा मैनू भी मरवाएगा। बकवास ना करे, सारा कुछ अज तेरी वजह दे नाल होया। नूरी जिहड़ा मरी है ना, ओदी वजह सिर्फ तू है बेटे। एक मिनट तेरा की मतलब कि नूरी जिहड़ा मरी हो मेरी वजह तो मरी है? बिल्कुल, तू ना सिर्फ माड़े माड़े भलवाना दे नाल ही लड़ सकदा। बस जिदन तेन कोई सची मुची का बॉक्सर टक्कर गया ना, तेन लग पता जाएगा। एक मिनट जरा, तू भी अपने आप को बहुत बहादुर समझदा ना, चल तू ट्राई कर ला। अच्छा वह तू है की चीज़ है? महल के तीन चार काले काले नाल लैके फिर के तू मामा बदमाश बने अपनी वालों। जिदन तेरा मेरे ना पंगा पिया ना, मैं दस पता देंगा तेनों। चल जा मेरा दिमाग ना खराब कर। एक मिनट जरा मेरी गल सुनी। चल तू अज मैनू पता दस। दसा फिर मैं? हाँ अज दसेंगा तो जान छुटेगी। एक मिनट लग जू पता तेनों। तेनों सीधा करना ही पैना। किदा सीधा करेगा बेटा मेरे उत्ते? तू पता बन के सीधा करना मैनू? गल्लां जे टाइम ना दाया कर, बट हट जा। मैं तेनों कही जाना अज लगेगा पता। बट दा भी ना बेटे, मैं कमे ले मैं मटेन लगाई बेटे। हाले बेटे मैं सादा मारिया, मुंदरियां वाला मारदा ना ते मुंह ते कढ़ाई हो जानी सी। बड़ी जान आ गई, मैं लगता मैं कसून नहीं मारिया, नारा का जूस पिया तेन। ओहो बड़ी लड़ाई हुई हूँ। गल करो एडा तू बॉक्सर कि हार गया? हाय नहीं भरावा, मैं पता नहीं कि इस लड़ाई च कोई रूल नहीं है। हाँ हूँ आया ना मजा। तेरी लत बहुत ही सही बची है। एंजा भोजो हाथ उत्ते तलो। इंस्पेक्टर इनू फड़ ला, मेरा कोई कसूर नहीं। बकवास कर रहे भाजी ने, इहदी वजह नाल सारी लड़ाई शुरू होई। मैं तुहानूं दस दिंदा ना मेरे। एक मिनट ओए बाली, ओए मैं बाली बॉक्सर, मेरा नाम ही भाई ने। मेरी गल सुनो, मेरे मैं कुछ नहीं कीता भाई, उहदी वजह नाल सारी लड़ाई होई। ओए तुसीं मैनूं जानदे नहीं, मेरे सदर तक तल लगा दिंदे। ओए मैं एक फूड कीता ना, तुहाडियां पेटियां रस्ते दीआं, तुसीं जानदे नहीं तुसीं किहनूं फड़ लिया। ओ दस तैनूं फड़ लिया सी? ओए तुसीं आ किसी तीप नूं फड़ लिया। Thank you.
ਹੈਲੋ ਬਾਟਾ ਤੈਨੂੰ ਨਹੀਂ ਪਤਾ ਸੀ ਕਿੰਨੇ ਪਰੇਸ਼ਾਨ ਹੋਏ ਇਸ ਟਾਈਮ ਤੇਰੀ ਵਜ੍ਹਾ ਤੋਂ ਦੱਸ ਕਿੱਥੇ ਆ ਤੂੰ ਸਰ ਮੈਂ ਜਿੱਥੇ ਵੀ ਆ ਨਾ ਮੈਂ ਠੀਕ ਆ ਠੀਕ ਆ ਤੇ ਕੁਛ ਲੱਗਦੇ ਫੋਨ ਕਿਉਂ ਨਹੀਂ ਚੁੱਕਦਾ ਤੂੰ ਇਹ ਦੱਸ ਮੈਨੂੰ ਪਹਿਲੇ ਸਰ ਫੋਨ ਮੈਂ ਤੁਹਾਡਾ ਇਸ ਤੋਂ ਨਹੀਂ ਚੁੱਕਦਾ ਕਿ ਜਿਹੜਾ ਮੈਂ ਪਹਿਲੇ ਚੁੱਕਿਆ ਆਉਣ ਹੋਣ ਤੋਂ ਬਾਅਦ ਉਹਨੂੰ ਪਤਾ ਨਾ ਲੱਗ ਜੇ ਕਿ ਮੈਂ ਕਿਹੜੀ ਜਗ੍ਹਾ ਤੇ ਆ ਨਵਾਂ ਸਿਆਪਾ ਨਾ ਪੈ ਜੇ ਸਮਝ ਆਈ ਨੂਰੀ ਕੋ ਸਾਡੀ ਫਰਾਰੀ ਗੱਡੀ ਸੀ ਉਹ ਵੀ ਗਾਇਬ ਆ ਤੇ ਨੂਰੀ ਵੀ ਗਾਇਬ ਆ ਸਰ ਨੂਰੀ ਅੱਲਾ ਨੂੰ ਫਰਾਰੀ ਹੋ ਗਈ ਕੀ ਮਤਲਬ ਇਸ ਗੱਲ ਬੋਥ ਨੂੰ ਪਤਾ ਨਹੀਂ ਤੀ ਥੁੱਦਿਆ ਬਹੁਤ ਦਿਨ ਥੱਕ ਗਏ ਪਤਾ ਨਹੀਂ ਤੇਰੇ ਲੋਲਿਆਂ ਦੇ ਵਿੱਚ ਪੈ ਰਿਹਾ ਥੰਮ ਤੋਂ ਬਾਲ ਆ ਲੋ ਆ ਦੇ ਬੋਥ ਇੱਥੇ ਤੇ ਤੁਸੀਂ ਨਾਲ ਕਿਉਂ ਐਡਾ ਘਬਰਾਇਆ ਕਿਉਂ ਆ ਉਹ ਤੇ ਤਿੱਤੇ ਬੰਦ ਨੇ ਤੋਤੇ ਮੈਨੂੰ ਦੱਸ ਮੈਂ ਉਹਦੀ ਤਬੀਅਤ ਹੈ ਤਾਂ ਦੇਣਾ ਉਹਦੇ ਨਾਲ ਮੈਂ ਆਪੇ ਨਹੀਂ ਪੜਾਂਗਾ ਪਹਿਲੇ ਜਾ ਕੇ ਮੈਂ ਮੁਕਾਬਲਾ ਲੜਨਾ ਥੱਲੇ ਡਿੱਗ ਪੈਣਾ ਬੇਟਾ ਤੈਨੂੰ ਕੀ ਕਮਜ਼ੋਰੀ ਹੋਈ ਲੌਟਵਾਣਾ ਸਾਹਿਬ ਜਹਾਜ਼ ਤਾਂ ਅਸੀਂ ਤੁਹਾਨੂੰ ਦੇਣ ਲੱਗੇ ਹਾਂ ਲੇਕਿਨ ਜਹਾਜ਼ ਲਾ ਕੇ ਤਾਂ ਸਾਨੂੰ ਭੁੱਲ ਨਾ ਜਾਣਾ ਉਹ ਨਹੀਂ ਨਹੀਂ ਨਾ ਜੀ ਸਾਹਿਬ ਤੁਹਾਨੂੰ ਕਾਹ ਤੋਂ ਭੁੱਲਣਾ ਤੁਸੀਂ ਕਿਹੜਾ 19 ਦਾ ਪਹਾੜਾ ਸਾਡੀ ਮਹਿਮਾਨ ਨਵਾਜ਼ੀ ਪਸੰਦ ਆਈ ਨਾ ਹਾਂਜੀ ਜਨਾਬ ਤਿੰਨ ਟਾਈਮ ਤੁਸੀਂ ਸਾਨੂੰ ਚਾਰ ਅਸ ਖਾਣ ਨੂੰ ਦਿੱਤੇ ਅਸੀਂ ਤਾਂ ਸਾਰੀ ਜ਼ਿੰਦਗੀ ਤੁਹਾਡੀ ਮਹਿਮਾਨ ਨਵਾਜ਼ੀ ਤੇ ਲਾਨਤ ਪਾਉਂਦੇ ਰਹਿਣਾ ਮਾਂ ਤਾਂ ਕਿਹਾ ਸੀ ਮੇਤਾ ਠੀਕ ਰਹਿੰਦਾ ਚਾਰ ਅਸ ਨਾਲ ਚਲੋ ਫਿਰ ਜਿਹੜਾ ਮੈਂ ਤੁਹਾਨੂੰ ਜਹਾਜ਼ ਦੇ ਪੈਸੇ ਦਿੱਤੇ ਉਹਨਾਂ ਦੇ ਰਸ ਮੰਗਵਾ ਕੇ ਸਟਾਕ ਕਰ ਲਓ ਨਹੀਂ ਐਨੇ ਵੀ ਰਸ ਨਹੀਂ ਚੰਗੇ ਹੁੰਦੇ ਵੇਖ ਲਓ ਭਾਜੀ ਪੂਰੀ ਦੁਨੀਆ ਮੇਰੇ ਕੋਲ ਜਹਾਜ਼ ਮੰਗਦੀ ਸੀ ਲੇਕਿਨ ਮੈਂ ਤੁਹਾਨੂੰ ਦਿੱਤਾ ਟਵਾਣਾ ਸਾਹਿਬ ਇਹ ਕਿਸੇ ਨੂੰ ਨਹੀਂ ਦੱਸਣਾ ਵੀ ਇਹ ਜਹਾਜ਼ ਤੁਸੀਂ ਮੇਰੇ ਕੋਲੋਂ ਖਰੀਦਿਆ ਮਿਹਰਬਾਨੀ ਤੁਹਾਡੀ ਨਹੀਂ ਨਹੀਂ ਜਨਾਬ ਇਹ ਤੇ ਜਦੋਂ ਮੈਂ ਫੜਿਆ ਗਿਆ ਉਦੋਂ ਦੱਸਾਂਗਾ ਨਾ ਕਿ ਤੁਹਾਡੇ ਕੋਲ ਖਰੀਦਿਆ ਪਹਿਲੇ ਨਹੀਂ ਦੱਸਦਾ ਬਹੁਤ ਸ਼ੁਕ ਲਈ ਆ ਤੁਸੀਂ ਟਵਾਣਾ ਸਾਹਿਬ ਬਾਲੀ ਦੇ ਬਾਹਰ ਇੱਕ ਸ਼ਾਇਰ ਨੇ ਕਿਹਾ ਕਿ ਤੈਨੂੰ ਮੁਕਾਬਲੇ ਜਿੱਤਣ ਦੀ ਥੋੜ ਕੋਈ ਨਹੀਂ ਤੂੰ ਕੰਨਾਂ ਕੱਛਾ ਮਾਰੇ ਕਰ ਤੈਨੂੰ ਬਣੈਣ ਦੀ ਲੋੜ ਕੋਈ ਨਹੀਂ ਡਰਾਈਵਰ ਗੱਡੀ ਨੂੰ ਲਿਜਾ ਕੇ ਕਿਤੇ ਦੂਰ ਨੱਥੀ ਕਰਾ ਦੇ ਨਾ ਜੀ ਸਾਹਿਬ ਅਸੀਂ ਵੀ ਉਤਰਨਾ ਟਵਾਣਾ ਸਾਹਿਬ ਜਦੋਂ ਮੈਂ ਉਤਰ ਗਿਆ ਤਾਂ ਤੁਸੀਂ ਵੀ ਉਤਰ ਜਾਓ ਤੁਹਾਨੂੰ ਫਾਲਜ ਹੋਇਆ ਉਹ ਨਹੀਂ ਜੀ ਨਹੀਂ ਮੈਂ ਕਿਹਾ ਪੁੱਛ ਲਵਾਣਾ ਆ ਜਾਓ ਮੇਰੇ ਪਿੱਛੇ ਪਿੱਛੇ ਆ ਜਾਓ ਤੁਸੀਂ ਬਾਰ ਬਾਰ ਪੁੱਛੀ ਜਾਂਦੇ ਵੀ ਜਹਾਜ਼ ਕਿੱਥੇ ਤੁਹਾਨੂੰ ਪਤਾ ਹੀ ਨਹੀਂ ਵੀ ਤੁਸੀਂ ਕਿੰਨੀ ਵਾਰੀ ਜਹਾਜ਼ ਦੇ ਕੋਲੋਂ ਲੰਘ ਕੇ ਆਣ ਨੂੰ ਆ ਗਏ ਔਰ ਖਲੋਤਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਜਾਓ ਜਾ ਕੇ ਜੱਫੀ ਪਾ ਲਓ ਉਹਨੂੰ ਵਾਹ ਜਾ ਕੇ ਚੈੱਕ ਕਰ ਮੈਂ ਤਾਂ ਵੇਖ ਲਾ ਵਾਹ ਲਾਫ ਹੈ ਮੇਰੀ ਸੋਚ ਨਾਲੋਂ ਵੀ ਵੱਧ ਨਿਕਲਿਆ ਠੀਕ ਆ ਜਾਓ ਫਿਰ ਧੋਰ ਮੈਂ ਦਿਓ ਤੁਸੀਂ ਦੋਵੇਂ ਗੇਮ ਦੇ ਰੂਲਾਂ ਨੂੰ ਬਿਲਕੁਲ ਫਾਲੋ ਕਰੋਗੇ ਸੋਚੀ ਵੀ ਨਾ ਪੁੱਤ ਅੱਖ ਤੱਕ ਤੁਹਾਨੂੰ ਨਹੀਂ ਮਾਰਨਾ ਨੱਕ ਤੇ ਨਹੀਂ ਮਾਰਨਾ ਕਿਸੇ ਵੀ ਜਗ੍ਹਾ ਤੇ ਨਹੀਂ ਮਾਰਨਾ ਮੱਲਾ ਚੱਲ ਲਓ ਨਾ ਜੀ ਸਾਹਿਬ 1200 ਰੁਪਈਆ ਟ੍ਰਾਂਸਫਰ ਕਰਤਾ ਜੀ ਜਹਾਜ਼ ਤਾਂ ਸਾਡਾ ਲੈ ਚੱਲੇ ਆ ਇੱਥੋਂ ਇਹਦੀ ਡੋਲੀ ਚੱਲੀ ਉੱਥੋਂ ਇਹਦੀ ਲਾਸ਼ ਹੀ ਆਵੇ ਆ ਰਿਮੋਟ ਵੀ ਚੈੱਕ ਕਰ ਲਾ ਆ ਲਓ ਜਹਾਜ਼ ਸਟਾਰਟ ਕਰਨ ਦਾ ਕੋਡ ਨੰਬਰ ਚੈੱਕ ਕਰ ਲੋ ਦਾਮਰੀ ਸ਼ੁਰੂ ਇਸ ਮੁਕਾਬਲੇ ਨੂੰ ਵੇਖਣ ਲਈ ਬੜੀ ਬੜੀ ਦੂਰੋਂ ਲੋਕ ਜ਼ਬਰਦਸਤੀ ਚੁੱਕ ਕੇ ਲਿਆਉਂਦੇ ਨੇ ਅਸੀਂ ਕੋਈ ਵੀ ਨਹੀਂ ਸੀ ਆ ਰਿਹਾ
ਅਸੀਂ ਜ਼ਬਰਦਸਤੀ ਕੰਨ ਪੁਆਇੰਟ ਤੇ ਬਾਬ ਕੱਢੀ ਕੀਤੀ ਆ। ਬਾਲੀ ਦੀਆਂ ਮੱਖੀਆਂ ਸਿੱਕ ਰਹੀਆਂ ਨੇ ਨਾਲ ਦੀ ਦੋਵੇਂ ਬੌਕਸਰ ਕੱਖ ਵੀ ਨਹੀਂ। ਅੱਜ ਦਾ ਮੁਕਾਬਲਾ ਦੇਖਣ ਲਈ ਦੁਨੀਆ ਨੇ ਬੜਾ ਇੰਤਜ਼ਾਰ ਕੀਤਾ ਨਾਦਰੀ। ਸਕੋਰ ਬਰਾਬਰ ਜਾ ਰਿਹਾ ਹੈ, ਇਸ ਟਾਈਮ ਕੋਈ ਜਿੱਤ ਨਹੀਂ ਰਿਹਾ, ਕੋਈ ਹਾਰ ਨਹੀਂ ਰਿਹਾ। ਇੱਕ ਦੂਜੇ ਨੂੰ ਬਸ ਘੇਵੇ ਜਿਹੇ ਹੀ ਲਈ ਜਾ ਰਹੇ ਨੇ ਦੋਵੇਂ ਜਾਣੇ। ਮੈਨੂੰ ਲੱਗਦਾ ਇਹਨਾਂ ਦੋਵਾਂ ਦੀ ਇੱਕ ਤੇ ਸਿਰਾ ਹੋ ਜਾਣੀ, ਅਸੀਂ ਐਵੇਂ ਹੀ ਸੀਰੀਜ਼ ਹੋ ਰਹੇ। ਓਏ ਕੌਣ ਆ ਤੂੰ? ਓਏ ਭੈਣ ਮੇਰੀ ਗੇਂਦ ਇੱਧਰ ਆਈ, ਉਹ ਲੱਭਣੇ। ਪਵਾਣਾ ਸਾਹਿਬ ਥੱਲੇ ਢੋਲਕੇ ਵੀ ਲਾਤੀ ਆ, ਕਿਤੇ ਕੋਈ ਪ੍ਰੋਗਰਾਮ ਆ ਜਾਏ ਤੇ ਥੱਲੇ ਉਹ ਢੋਲਕੇ ਲਾ ਕੇ ਤੇ ਸ਼ੁਰੂ ਹੋ ਜਾਣ, ਨਾਲ ਇੱਕ ਤਾਨਪੁਰਾ ਵੀ ਰੱਖ ਦੇਣਸ। ਆਪਣੇ ਬੰਦੇ ਨੂੰ ਚੁੱਪ ਕਰਕੇ ਪਿਸਤੌਲਾਂ ਥੱਲੇ ਰੱਖ ਦਿਓ। ਰੱਖ ਦਿਓ ਯਾਰ। ਟਵਾਣਾ ਸਾਹਿਬ ਤੁਹਾਨੂੰ ਵੀ ਮੈਂ ਆਖਿਆ, ਮੈਨੂੰ ਪਤਾ ਤੁਹਾਨੂੰ ਪੰਜਾਬੀ ਆਉਂਦੀ ਹੈ, ਪਸੌਲਾ ਥੱਲੇ ਸਿੱਟੋ। ਏ ਮਿਹਰਬਾਨੀ ਟਵਾਣਾ ਸਾਹਿਬ, ਤੂੰ ਲੱਗਦਾ ਸ਼ੋਹਰਤ ਨਹੀਂ ਸੀ ਸੁਣੀ ਮੇਰੀ। ਤੇ ਤੈਨੂੰ ਮੇਰੀ ਸ਼ੋਹਰਤ ਦਾ ਨਹੀਂ ਪਤਾ ਨੂਰੀ, ਤੂੰ ਜ਼ਿੰਦਾ? ਯੈਸ ਸੋਨੇ ਬੱਚੇ। ਜ਼ਬਨ ਕਟੀਟਾ ਕਰਨ ਤੋਂ ਪਹਿਲੇ ਬੇਵਫਾ ਨਿਕਲ ਆਈ। ਬਕਵਾਸ ਬੰਦ ਕਰ। ਬਸ ਕਰ, ਬੱਜ ਗਈ ਹੈ, ਹੁਣ ਬੱਜੀ ਹੈ। ਹਾਏ, ਉਹ ਸਹੀ ਰਹਿੰਦੇ ਆ ਜਿਹੜੇ 2017 ਲਈ ਮੁਹੱਬਤ ਕਰਦੇ ਆ। ਗਲਤ ਕੋਡ ਖੂਨ ਤੁਹਾਡੀ ਫੈਟ ਨਹੀਂ। ਓਏ ਇਹ ਕੀ ਹੋ ਗਿਆ? ਕੀ ਹੈ ਲੋਈ, ਚੱਲਿਆ ਨਹੀਂ? ਉਹ ਕੀ ਹੋ ਗਿਆ? ਤੁਸੀਂ ਕੋਡ ਗਲਤ ਦਿੱਤਾ ਹੈ। ਉਹ ਮਾਂ ਬੁੱਢੇ ਬਾਰੇ ਝੂਠ ਬੋਲਦਾ। ਬਾਬਾ ਖਾ ਆਪਣੀ ਮਾਂ ਦੀ ਕਸਮ, ਤੈਨੂੰ ਕੋਡ ਬਿਠਾ ਕੇ ਟੱਕੀ ਜਾਵਾਂ ਕੁੜੀਏ, ਚਿੱਟੇ ਵਾਲਣਾ ਮੈਂ ਝੂਠ ਨਹੀਂ ਬੋਲਦਾ, ਮੈਂ ਬਿਲਕੁਲ ਸਹੀ ਕੋਡ ਦਿੱਤਾ। ਇਸ ਤੋਂ ਇਲਾਵਾ ਇਹਦਾ ਕਿਹੜਾ ਕੋਡ ਹੈ ਤੇਰੇ ਬੱਟ ਨੂੰ ਪਤਾ ਹੈ? ਪੁੱਛ। ਖੇਲਦੇ ਰਹੇ ਨਾ ਭੈਣ। ਨੂਰੀ ਮੇਰੇ ਨਾਲ ਤੇ ਜਲਦ ਜੋ ਕੀਤਾ ਕੀਤਾ, ਪਰ ਮੁਲਕ ਦੇ ਨਾਲ ਤੇ ਨਾ ਗਦਾਰੀ ਕਰਨੀ ਚਾਹੀਦੀ ਬੰਦੇ ਤੇ। ਹੁਣ ਦੱਸ ਓਏ, ਤੂੰ ਬਾਲੀ ਦਾ ਸਿਰਫ ਨਾਂ ਵੀ ਸੁਣਿਆ ਸੀ? ਕੋਡ ਦੱਸ ਨਾਂ। ਆਖਰੀ ਵਾਰੀ ਪੁੱਛਾਂਗੀ। ਨਾਦਰੀਨ ਕੋਈ ਸਮਝ ਨਹੀਂ ਆ ਰਹੀ ਕਿ ਇੱਕਦਮ ਪਰੇਸ਼ਾਨ ਹੋ ਜਾਂਦਾ, ਇੱਕਦਮ ਲੜਨਾ ਪੈਂਦਾ। ਮੈਨੂੰ ਲੱਗਦਾ ਉਹ ਹੋਇਆ ਸਹੀ, ਰੱਖ ਕੇ ਪਹਿਲੀ ਜੇ ਨਾਦਰੀਨ ਬਾਲੀ ਦੇ ਪਹਿਲੀ ਜਿੱਦਾਂ ਮਾਰ ਗਈ ਛੇਤੀ ਜਿੱਤ ਕੇ ਮੰਨ ਗਈ ਆ ਤੈਨੂੰ ਬੱਟ। ਮੈਨੂੰ ਪਤਾ ਤੂੰ ਢਿੱਡ ਦਾ ਬਹੁਤ ਪੱਕਾ ਬੰਦਾ ਹੈ ਤੇ ਮੈਂ ਢਿੱਡ ਹੀ ਪਾੜ ਕੇ ਰੱਖ ਦਿੰਦਾ।
डर गया ना। मैं पता नहीं तू नहीं बाढ़ गई। एदियां लत्तां बनो ए। अच्छा जी। छेती करो ए। तू कि आया? मैं अपनी परछाई की बगैर ती देख के आया। तू सोचा होना कि पट के नाल मेरी भी अखबार के फोटो आ जाएगी है। नहीं मैं सोचा कि तू सारा ही ना अखबार के आ जाए जा जिधर मैं नूरी की मौत भी माफ कर दी। तो जिंदा डेलो मर गई है। नहीं हाँ हाँ नहीं बेवफा परछाई। तोता चंगा तेन वैसे हो चल निकल पानी निकल कुछ निकल। खेड मुक गई जाके नाजी नूं फड़ के अपने नंबर बना लो। चल नाजी तू फड़ ला मैं इहनूं फड़ लैना। ओए नूरी भी इहनां दे नाल ही रली है। मैनूं सारा पता हुंदा। मेरे होंदिया तेरू भी तंग करे मैं जान ना कट देंगा। ओ तुहाडी खैर। ओ पट आड़ा बंदा नहीं आया तेरा हीरो ए भी नूरी होना दे नाल ही रले आई। ओ नहीं ओए साडा खास बंदा है। ओए दे मुंह ते लानत पई है फ्रंट गया ही मैनूं लग गया पता। ओ हिसाब नाल ते तू इत्तो वड्डा फ्रंटियां फिर। पट मैं सही कहने आई। चुप कर जा बाली मेनू आ कोड अब्दुल मालिक खोल लैन दे। अपने को सिर्फ 45 सेकंडां दे बम पाड़ जाना है। ओए हैगा तू ना काबले यकीन कालां ते गल्लां टॉम क्रूज वालियां कर रहे। मार इनू रज रज के जुगता मारो। तू भी ते वड्डी भैन दे सिदी पोनी आप करके आ गए। बाली नहीं आप मन्नू में मार दे सही पता है। रुक जा कितों रुकना ने। मकरू औरत मिंट मिंट बाद सीढ़ी बदली जाती है। बाली जी ओए तू वैसे बेवफाई दी खीरी करती। बट मेरा यकीन कर मैंने जो हाई कमांड ने क्या मैं वही कीता है। हालांकि तेनु पता है ना मैं तेनु कितना प्यार करती हूं। हाई कमांड ने मेनू कुटन दा क्या सी। ओ ते बट मैं प्यार नाल मारिया ने। तेनु याद नहीं मैं तेरी खातिर की कुछ कीता है। तेनु याद है एक बारी आपा जान दे सा ते एक मुंडे ने तेनु मां दी गाल कड्डी सी ते मेनू लत मार के साइकिल तो थल्ले सुट्टता सी। किदो जुमेरात दा दिन सी। एक मिनट नहीं एक मिनट शोखिए बट इहदी हुण किसे गल दा तबार ना करी। नहीं ते सारी जिंदगी मैं नहीं ओ तेनु बुलाउणा। मैं तेनु दस दित्ता तुसी जो मर्जी कर लो मैं तुहाडे नाल ही आ। मैं क्यों इतबार करा भाई। मेरे को कसम ले ला वो मेरे को अपनी हैगी।
ਤੈਨੂੰ ਪਤਾ ਨਾ ਮੈਂ ਤੇਰੇ ਨਾਲ ਪਿਆਰ ਕਰਨੀ ਆ। ਓ ਝੂਠੀ ਔਰਤ, ਓਏ ਮੇਰੇ ਮੌਲਾ, ਫੁੱਲ ਟਾਈਮ ਸਾਡੇ ਨਾਲ ਗੱਦਾਰੀ ਤੇ ਐਂਡ ਤੇ ਮੱਬਦ ਹੋ ਗਈ। ਜਿਹੜੀ ਤੇਰੇ ਪੱਟ ਦੇ ਵਿੱਚ ਨੇ ਠਾ ਕਰਦਾ ਚਾਕੂ ਘਸੋੜ ਦਿੱਤਾ ਤੇ ਹੁਣ ਕਹਿ ਰਹੀ ਹੈ ਕਿ ਬੇਨ ਤੇਰੇ ਨਾਲ ਪਿਆਰ ਕਰਦੀ। ਮੈਂ ਚਾਕੂ ਪੱਟ ਤੇ ਮਾਰਿਆ ਜਨਾਬ ਜੀ, ਬੱਟ ਤੇ ਨਹੀਂ। ਨੂਰੀ ਕਿਸੇ ਦੇ ਪੈਸੇ ਤੇ ਮਾਰ ਸਕਦੀ ਹੈ ਲੇਕਿਨ ਬੱਟ ਨੂੰ ਨਹੀਂ ਮਾਰ ਸਕਦੀ, ਹੈ ਨਾ ਬਾਲੀ? ਤੂੰ ਦੱਸ ਮੰਨ ਲਾ, ਇਹ ਦੱਸ ਮੈਨੂੰ, ਤੂੰ ਮੇਰੇ ਨਾਲ ਵਾਕਈ ਇੰਨੀ ਮੁਹੱਬਤ ਕਰਦੀ? ਮੇਰੀ ਸਮਝੋ ਬਾਹਰ ਆ ਯਾਰ, ਤੁਹਾਡਾ ਨਿਜ਼ਾਮ ਤੇ ਤੁਹਾਡਾ ਪਿਆਰ ਮੈਂ ਬਦਲਾ ਸਟਾਈਲ। ਦੁਪਹਿਰ ਨੂੰ 1:30 ਵਜੇ ਤੁਹਾਡਾ ਪਿਆਰ ਸ਼ੁਰੂ ਹੁੰਦਾ, ਸ਼ਾਮ 4:30 ਵਜੇ ਤੱਕ ਨੂਨ ਲੀਗ ਤੇ ਪੀਟੀਆਈ ਬਣੇ ਹੁੰਦੇ। ਮੈਨੂੰ ਲੱਗਦਾ ਨੂਰੀ ਠੀਕ ਕਹਿ ਰਹੀ ਹੈ ਬਾਲੀ, ਸਾਡਾ ਮਹਿਕਮਾ ਹੀ ਇਸ ਕਿਸਮ ਦਾ ਕਿ ਸਾਨੂੰ ਇੱਕ ਦੂਜੇ ਦੇ ਨਾਲ ਵੀ ਕਦੀ ਕਦੀ ਜਿਹੜਾ ਨਾ ਧੋਖਾ ਕਰਨਾ ਪੈ ਜਾਂਦਾ। ਅੱਜ ਇਹਨੇ ਵੀ ਕੀਤਾ, ਕੱਲ ਹੋ ਸਕਦਾ ਮੈਨੂੰ ਵੀ ਇਹਦੇ ਨਾਲ ਕਰਨਾ ਪੈ ਜਾਵੇ। ਮੈਂ ਇਹਨਾਂ ਵਿੱਚ ਪੈਂਦਾ, ਤੁਹਾਡੀ ਸੋਲਾ ਨਹੀਂ ਸੀ ਹੋਣੀ। ਅੱਛਾ, ਮਿਹਰਬਾਨੀ। ਬੱਟ ਬੱਜੀ ਮੇਰੀ। ਪਾਪੀ ਹਿੱਲੀ ਨਾ ਇੱਥੋਂ, ਮੈਂ ਤੈਨੂੰ ਦੱਸ ਦਿੱਤਾ ਸਾਰਾ ਖੇਡ ਵਿਗਾੜ ਕੇ ਰੱਖ ਦਿੱਤਾ। ਓਏ ਤੇਰੀ ਓਏ, ਆ ਕੀ ਆ ਨਕਲੀ ਪੌਨੀ ਲਾਈ ਮਾਮਾ? ਉਹ ਵੀ ਪਤਾ ਨੀ ਕਿਤੇ ਮੱਝ ਦੀ ਪੁੱਛਲਦੀ ਹੈ। ਦੁਰ ਫਿੱਟੇ ਮੂੰਹ। ਓਏ ਹੋਏ, ਬਿਲਕੁਲ ਇਸੇ ਤਰ੍ਹਾਂ ਦੀ ਬੋ ਮੈਨੂੰ ਤੇਰੇ ਤੋਂ 1 ਮਹੀਨੇ ਤੋਂ ਆ ਰਹੀ। ਮੇਰਾ ਵੀ ਹੌਸਲਾ ਚੈੱਕ ਕਰ ਬੇਟਾ। ਓਏ ਨੂਰੀ, ਉਹ ਭੱਜ ਗਈ ਭਾਈ ਜਾਨ, ਤੁਹਾਡੀ ਫੀਲਡ ਹੀ ਐਸੀ ਹੈ ਨਾ ਅਸਲ 'ਚ, ਤੁਹਾਨੂੰ ਇੱਕ ਦੂਜੇ ਨਾਲ ਧੋਖਾ ਕਰਨਾ ਹੀ ਪੈਂਦਾ ਨਾ। ਯਾਰ ਮੈਂ ਲੜਨ ਆ ਸੀ, ਤੂੰ ਉਹਦੇ ਉੱਤੇ ਤੇ ਅੱਖ ਰੱਖਦਾ, ਤੂੰ ਚੁੱਕਦਾ ਤੇ ਮੈਂ ਰੱਖਦਾ। ਉਹ ਯਾਰ ਤੈਨੂੰ ਪਤਾ ਵੀ ਮੇਰੇ ਗੋਡੇ ਦੇ ਵਿੱਚ ਵੀ ਚਾਕੂ ਵੱਜਾ, ਵੈਸੇ ਵੀ ਮੈਂ ਕਦੋਂ ਦਾ ਥੱਕ ਗਿਆ ਯਾਰ, ਤੋਂ ਉਹਦੇ ਪਿੱਛੇ ਤੇਰੇ ਚੀਜ਼ ਮਾਰ ਦਿੱਤੀ ਹੈਗੀ ਸਾਡੇ ਨਾਲ, ਫੇਰ ਹੀ ਸਾਡਾ ਤਾਂ ਚੰਗੀ ਲੱਗੀ ਜਾਂਦੀ ਹੈ ਨਾ ਬਾਜੀ। ਓਏ ਬੇਵਕੂਫੋ, ਤੁਹਾਡੀ ਲੜਾਈ 'ਚ ਨੂਰੀ ਨਾਜੀ ਦਾ ਬਰੀਫਕੇਸ ਲੈ ਕੇ ਨੱਸ ਗਈ, ਉਹਦੇ 'ਚ ਲੱਖਾਂ ਡਾਲਰ ਸੀਗੇ। ਮੈਂ ਤੁਹਾਡੀ ਮਦਦ ਵਾਸਤੇ ਆਇਆ, ਤੁਸੀਂ ਮਾਰ ਮਾਰ ਕੇ ਮੇਰਾ ਹੀ ਧੂਆਂ ਕਰ ਦਿੱਤਾ, ਯਕੀਨ ਕਰੋ ਮੈਂ ਤੁਹਾਡੇ ਨਾਲ। ਪਤਾ ਹੀ ਨਹੀਂ ਲੱਗਦਾ ਕੌਣ ਕਿਹਦੇ ਹੱਲ ਹੈ, ਇਹ ਤਾਂ ਗਦਾਰ ਹੀ ਸੀ ਨਾ। ਹਾਂ ਨਹੀਂ ਯਾਰ, ਮੈਨੂੰ ਆਪ ਕੱਖ ਨਹੀਂ ਸਮਝ ਆਉਂਦੀ, ਮੈਨੂੰ ਲੱਗਣ ਦਿਆ ਗਿਆ ਭਾਈ ਸਾਡੇ ਨਾਲ ਸੀ, ਅਸੀਂ ਐਵੇਂ ਇਹਨੂੰ ਮਾਰ ਦਿੱਤਾ। ਯਾਰ ਦੱਸ, ਥੋੜੀ ਦੇਰ ਤੱਕ ਤੈਨੂੰ ਮੈਂ ਵੀ ਕਰਦਾ, ਹੁਣੇ ਲੱਗਣ ਦਿਆ ਤੂੰ ਲਾ ਦੀ ਤਾਂ ਦੇ। ਹਾਂ ਐਂਡ ਤੇ ਤੂੰ ਮੈਨੂੰ ਇਹੀ ਸਿਲਾ ਦੇਣਾ ਸੀ, ਮੈਨੂੰ ਪਤਾ। ਬਹਰਹਾਲ ਮੈਂ ਇਹਦੇ ਹੱਥ ਬੰਨਣ ਲੱਗਾ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਸਾਨੂੰ ਪਤਾ ਨਾ ਲੱਗੇ ਵੀ ਸਾਡੇ ਨਾਲ ਕੌਣ ਆ ਤੇ ਕੌਣ ਨਹੀਂ। ਯਾਰ ਮੈਨੂੰ ਜਹਾਜ਼ ਤੇ ਜ਼ਰਾ ਥੋੜਾ ਜਿਹਾ ਵਿਖਾ, ਇਹਦੇ 'ਚ ਖਸੂਸੀਅਤ ਕਿਹੜੀ ਕਿਹੜੀ ਹੈ? ਕਮਾਲ ਜ਼ਿਆਦਾ ਯਾਰ, ਹੱਥ ਸਹੀ ਨਾ ਕੁਛ ਚੀਜ਼। ਅੱਛਾ ਕਮਾਲ ਦਹਾਵਾਂ, ਲੈ ਫਿਰ ਡੇਲੇ ਖੋਲ ਕਸਮੇ। ਯਾਰ ਤੇ ਕਮਾਲ ਦਾ ਜ਼ਿਆਦਾ ਯਾਰ, ਬਟ ਕਿੱਦਾਂ ਤੂੰ ਕਿਤੇ ਕਿੱਥੋਂ ਬਟ ਰੱਬੇ ਦਾਰਾ, ਮੈਨੂੰ ਰਿਮੋਟ ਤਾਂ ਆ ਦਰਾ। ਆਨੀ ਲੈ ਬਟਨ ਦਬਾ। ਓਏ ਵਾਹ, ਹੋਰ ਕਰ ਲਾ ਯਾਰ, ਮੇਰੇ ਕੋਲ ਨਾ ਮੈਂ ਸੁਬਾਹ ਤੋਂ ਸ਼ਾਮ ਤੱਕ ਇਦਾਂ ਹੀ ਕਰੀ ਜਾਵਾਂ। ਵਾਹ ਵਾਹ, ਕਿੰਨਾ ਮਜ਼ਾ ਆਉਂਦਾ ਨਾ ਯਾਰ। ਚੱਲ ਬਸ ਕਰ, ਲੈ ਤੇ ਸਹੀ, ਇੱਕ ਵਾਰੀ ਹੋਰ ਕਰ ਲੈਂਦੇ, ਬਸ ਇੱਕ ਵਾਰੀ ਹੋਰ ਕਰ ਲੈਂਦੇ ਯਾਰ। ਬਸ ਕਰ, ਖਰਾਬ ਹੀ ਨਾ ਕਰ ਦੇ ਇੱਕ ਵਾਰੀ। ਇੱਕ ਛੱਡ ਯਾਰ, ਛੱਡ ਯਾਰ, ਪਾਣੀ ਨਾ ਕਰੀ ਯਾਰ, ਖਰਾਬ ਹੋ ਜਾਣਾ ਪਲਾਨ ਕਿਧਰ ਕਰ ਲੈਂਦੇ ਯਾਰ, ਕੀ ਹੈ ਤੈਨੂੰ? ਅੱਲਾ ਕਰੇ ਖਰਾਬ ਹੀ ਹੋ ਜਾਏ। ਇਹ ਨਹੀਂ ਹੁੰਦਾ। ਓਹ ਤੇ ਫਿਰ ਪੜਾਉਂਦਾ ਕੋਈ ਮੈਨੂੰ? ਜਾਨ ਤੇ ਖੇਲ ਕੇ ਮੈਂ ਜਾਨ ਬਚਾਇਆ ਤੇ ਤੂੰ ਮੇਰੇ ਕੋਲ ਉਹਦਾ ਰਿਮੋਟ ਕੋਈ ਜਾਣੇ ਕੀ ਗੱਲ ਹੋਈ? ਹਾਂ ਤੇ ਮੈਂ ਵੀ ਨਾਲ ਹੀ ਸੀ ਬੇਟਾ, ਇਹ ਗੌਰਮੈਂਟ ਦੀ ਅਮਾਨਤ ਹੈ ਸਾਡੇ ਕੋਲ, ਅਸੀਂ ਵਾਪਸ ਕਰਨਾ। ਅੱਛਾ ਟੀਵੀ ਦੇ ਰਿਮੋਟ ਦੇ ਨਾਲ ਚੱਲ ਜੂਗਾ, ਮੈਂ ਥੱਲਿਓ ਇੱਥੋਂ ਕਿਤੋਂ ਲੈ ਆਉਣਾ, ਫੇਰ ਤੇ ਤੈਨੂੰ ਕੋਈ ਇਤਰਾਜ਼ ਨਹੀਂ ਹੋਣਾ, ਇਹ ਤੂੰ ਆਪਣੇ ਕੋਲ ਆ ਲਾਉਣਾ, ਮੈਂ ਕਰੀ ਜੂਗਾ। ਚਵਲਾ ਨਾ ਮਾਰ, ਚਲਾ ਜਾ ਚੱਲੀਏ। ਬਟ ਵੈਸੇ ਮੈਂ ਵੀ ਠੀਠਾਂ ਕੋ ਬੋਲੀ ਜਾਂਦਾ, ਅਸਰ ਉਸਰ ਤੈਨੂੰ ਕੋਈ ਨਹੀਂ ਹੁੰਦਾ ਮੇਰੀ ਗੱਲ ਦਾ? ਮੈਂ ਸਾਰਾ ਭਲਾ ਅਸਰ ਹੁੰਦਾ, ਮੈਨੂੰ ਸਿਰ ਪੀੜੋਂ ਲੱਗ ਪੈਂਦੀ ਮੇਰੀ ਬੇਲੇ। ਆਪਣੇ ਮਜ਼ਹਬ ਦੇ ਹਿਸਾਬ ਨਾਲ ਮੂੰਹ 'ਚ ਜੋ ਪੜਨਾ ਪੜ ਲਾ, ਅਸੀਂ ਉੱਡਣ ਲੱਗੇ। 12 ਕੋ ਜੂਸ ਵੇਚਣ ਵਾਲਾ ਚੜੇ ਦੁੱਧ ਕੋ ਲੈ ਕੇ ਪੀ ਨਾ ਲਈ। ਤਿਆਰ ਆ? ਕੌਣ? ਓਏ ਤੂੰ ਮਰੇ, ਆਹੋ ਆਹੋ ਚੱਲ ਪਹੁੰਚਾ ਦੇ। ਸਬਰ ਕਰ ਪੂਰੀ ਤਰ੍ਹਾਂ, ਤਾਂ ਦਿਓ ਲੈਂਦੇ ਉਹਨੂੰ ਤੇਰਾ। ਉਹ ਤੂੰ ਢਿੱਲਾ ਢਿੱਲਾ ਹੀ ਪਹੁੰਚਾ ਦੇ, ਆਪੇ ਰਸਤੇ ਦੇ ਵਿੱਚ ਸਹੀ ਹੋ ਜੂਗਾ। ਕਿਆ ਬਾਤ ਹੈ ਪਾਲੀ, ਪਾਲੀ ਪੈਟਰੋਲ ਬੋ ਕੇ ਆਈਓ। ਡੁੱਬਦਾ ਪਿਆ ਹਰ ਸ਼ਹਿਦ ਉੱਤੇ ਤੇਰੀ ਨਜ਼ਰ ਵਿੱਚ ਹੁੰਦੀ। ਲੈ ਲੈ ਤੂੰ ਲੈ ਲੈ, ਬਹੁਤ ਖਤਰਨਾਕ ਬੰਬ ਆ।
ਸ਼ੁਕਰ ਕਰ ਪਾਟਾਨੀ ਨੇ ਤੇ ਪੂਰਾ ਸ਼ਹਿਰ ਤਬਾਹ ਹੋਣਾ ਸੀ। ਬਾਲੀ ਮੈਂ ਤੇ ਕਹਿੰਦਾ ਇੱਕ ਕੰਮ ਕਰਦੇ ਹੁਣ। ਉਹ ਕਿਹੜਾ? ਇਹਨੂੰ ਖਾਲੀ ਕਰਕੇ ਨਾ। ਉਹ ਜਹਾਜ਼ ਦੇ ਵਿੱਚ ਬੰਬ ਫਿੱਟ ਸੀ ਤੇਰਾ ਬੇੜਾ ਕਰਕੇ। ਇੱਕ ਸ਼ਰੀਫ ਬਾਕਸਰ ਨੂੰ ਤੂੰ ਕਿਹੜੇ ਪਾਸੇ ਲਾ ਦਿੱਤਾ ਯਾਰ? ਚੰਗੇ ਪਾਸੇ। ਅਖਬਾਰ ਦੇ ਵਿੱਚ ਛਪੂਗਾ ਨਾ? ਬਿਲਕੁਲ ਛਪੇਗਾ। ਮੇਰੀ ਤਸਵੀਰ ਵੀ ਉਹਦੇ ਵਿੱਚ ਲੱਗੀ ਹੋਊਗੀ ਨਾ? ਹਾਂ ਜ਼ਰੂਰ ਆਏਗੀ, ਥੱਲੇ ਲਿਖਿਆ ਵੀ ਹੋਏਗਾ। ਮੁਲਕੀ ਹੀਰੋ। ਉਹ ਮੇਰੇ ਥੱਲੇ ਲਿਖਿਆ ਹੋਏਗਾ, ਤੇਰੇ ਥੱਲੇ ਲਿਖਣਾ ਮਰਹੂਮ। ਪੱਟ ਤੇਰਾ ਪਾਣੀ ਦੇ ਅੰਦਰ ਵੀ ਤੁਰ ਫਿੱਟੇ ਮੂੰਹ ਮੇਰਾ ਦਿਲ ਕਰਨ ਦਿਆ। ਥੱਲੇ ਡੋਲਫਨ ਫੜ ਕੇ ਤੇਰੇ ਸਿਰ 'ਚ ਮਾਰ ਮਾਰ ਕੇ ਤੇਰਾ ਸਿਰ ਪੋਲਾ ਕਰ ਦਿਆ ਮੈਂ। ਤੁਹਾਡੇ ਕੋਲ ਤੇ ਮੈਂ ਚਾਹ ਮੰਗੀ ਸੀ। ਇਹ ਚਾਹ ਯਾ ਪਾਣੀ ਬਹੁਤਾ ਪਾਇਆ ਵਿੱਚ ਹੈ ਲੋਕ ਬਾਹਰ। ਦੂਰ ਰਾਜਾ ਇਥੋਂ ਪਤਾ ਲੱਗਾ ਤੇਰੀ ਅਕਲ ਕਿੰਨੀ ਹੈ ਤੈਨੂੰ? ਜਾਨ ਮੈਂ ਤੇਰੇ ਬਗੈਰ ਇੱਕ ਮਿੰਟ ਨਹੀਂ ਰਹਿ ਸਕਦੀ, ਨਾ ਕਾਰ ਨਾ ਜੇਲ ਚ। ਕਸਮੇ ਸੱਚੀ ਮੇਰੇ ਨਾਲ ਪਿਆਰ ਕਰਦੀ ਹੈ ਤੂੰ? ਬਹੁਤ। ਆਪ ਦੋਨੋਂ ਕੇ ਨਿਕਾਹ ਕੇ ਲਈ ਮੈਂ ਕੋਈ ਮੌਲਵੀ ਲੈ ਕੇ ਆਉਂ? ਉਹ ਨਹੀਂ, ਮੈਂ ਤੇ ਇਹਦੇ ਚਪੇੜ ਮਾਰਨ ਲੱਗਾ ਸਾਂ, ਉਹਦੇ ਵਿੱਚ ਆ ਗਿਆ ਤੂੰ ਉੱਪਰੋਂ ਇੱਕ। ਮੈਨੂੰ ਤੇਰੀ ਗੱਲ ਦਾ ਬਿਲਕੁਲ ਯਕੀਨ ਨਹੀਂ ਹੈਗਾ ਬੇਟੇ, ਮੇਰੇ ਸਾਹਮਣੇ ਇਹਨੂੰ ਕੋ ਬੁਰਾ ਭਲਾ ਕਹਿ। ਬੁਰਾ? ਚੱਲ ਹੁਣ ਭਲਾ ਵੀ ਕਹਿ। ਭਲਾ? ਗੂੰਗੀ ਬੱਕਰੀ ਹੁੰਦੀ ਹੈ। ਚਲੋ ਧਿਆਨ ਨਾਲ ਆਰਾਮ ਨਾਲ ਲੈ ਕੇ ਜਾਣਾ। ਜਾਣ ਤੋਂ ਪਹਿਲੇ ਜ਼ਰਾ ਅਖਬਾਰ ਜ਼ਰੂਰ ਪੜ ਲਈ। ਉਹ ਲੈ ਜਾ ਨੂੰ, ਮੇਰੇ ਕੋ ਚਪੇੜ ਨਾ ਖਾ ਲੈ। ਅਖਬਾਰ 'ਚ ਸਾਡੀਆਂ ਤਸਵੀਰਾਂ ਹੀ ਛਪੀਆਂ ਹੋਣੀਆਂ, ਹੋਰ ਕੀ। ਨਾ ਜਣਾ ਜਾਣੇ ਤੇ ਠੀਪੂ ਗੋਲ ਕਰਮ। ਮੈਨੂੰ ਦੱਸ ਮੇਰੀ ਤਸਵੀਰ ਕਿਹੜੇ ਪੇਜ ਤੇ ਲੱਗੀ? ਐ ਪੱਟੋ ਓਏ, ਮਰਨ ਵਾਲੇ ਅਸੀਂ ਹੋ ਗਏ ਤੇ ਤਸਵੀਰ ਉਹਦੀ ਲੱਗ ਗਈ ਸਦਰ ਦੇ ਨਾਲ, ਤੇ ਅਸੀਂ ਕਿਸ ਖਾਤੇ 'ਚ? ਹੁਣ ਕੀ ਕਰੀਏ? ਕੀ ਕਰੀਏ ਮਤਲਬ ਕਿ ਜਾ ਕੇ ਸਾਰਿਆਂ ਨੂੰ ਦੱਸ ਕੇ ਸਾਰਾ ਕੰਮ ਅਸੀਂ ਕੀਤਾ ਯਾਰ, ਮਿਹਨਤ ਅਸੀਂ ਕਰਦੇ ਮਰ ਗਏ, ਸਾਰਾ ਕ੍ਰੈਡਿਟ ਉਹ ਲੈ ਗਿਆ ਐਂਡ 'ਤੇ। ਅਤੇ ਮੈਂ ਨਹੀਂ ਸੀ ਨਾਲ, ਨਾਲ ਸੀ ਤਾਂ ਫਿਰ ਉਹਦੀ ਤਸਵੀਰ ਕਿੱਦਾਂ ਲੱਗੀ? ਕਰ ਕੁਛ ਦਫਾ ਦੂਰ। ਬਾਲੀ ਬਾਲੀ ਇੱਕ ਮਿੰਟ ਗੱਲ ਤੇ ਸੁਣ ਯਾਰ, ਮੈਂ ਹੁਣੇ ਬੌਸ ਨਾਲ ਗੱਲ ਕਰ। ਮੈਂ ਰੁੱਸ ਗਿਆ ਯਾਰ, ਹਿੰਮਤ ਕਰੀ ਦੀ ਹੁੰਦੀ ਅੱਜ ਤੇ ਵੱਡ ਵੱਡੀ ਫਿਲਮ 'ਚ ਸਾਰਾ ਕੰਮ ਮੈਂ ਕੀਤਾ ਸੀ, ਕ੍ਰੈਡਿਟ ਅੱਜ ਤੱਕ ਕੋਈ ਹੋਰ ਲੈ ਰਿਹਾ ਤੇ ਮੈਂ ਕੀ ਮਰ ਗਿਆ ਹੁਣ? ਕੀ ਮਤਲਬ ਤੇਰਾ? 4 ਮਹੀਨੇ ਦਿਨ ਰਾਤ ਮਿਹਨਤ ਕਰਕੇ ਤੇ ਮੈਂ ਉਹ ਫਿਲਮ ਬਣਾਈ। ਜਦੋਂ ਉਹਨੂੰ ਪਤਾ ਲੱਗ ਗਿਆ ਕਿ ਫਿਲਮ ਪੂਰੀ ਹੋ ਗਈ ਆ, ਅਗਲੇ ਨੇ ਝੂਠੀ ਲੜਾਈ ਪਾਈ ਕਿ ਵੀ ਤੂੰ ਕਿਸੇ ਮੁੰਡੇ ਨੂੰ ਮੇਰੇ ਖਿਲਾਫ਼ ਜਿਹੜਾ ਉਹ ਗੱਲਾਂ ਕੀਤੀਆਂ। ਲਿਆਂਦਾ ਤੂੰ ਨਿਕਲ ਜਾ ਇੱਥੋਂ। ਮੈਨੂੰ ਸਮਝ ਹੀ ਨਹੀਂ ਆਈ ਕਿ ਮੇਰੇ ਨਾਲ ਹੋਣ ਕੀ ਦੇਈ ਹੈ। ਕੌਣ ਸੀ ਉਹ? ਯਾਰ ਯਾਰ ਸੀ ਬੜਾ ਪੱਕਾ, ਮੈਨੂੰ ਸਕੂਨ ਨਾਲ ਉਹਨੇ ਕਰਾਇਆ ਫਾਰਗ, ਉੱਤੇ ਆਪਣਾ ਨਾਮ ਅਤੇ ਨੰਬਰ ਲਿਖ ਕੇ ਅਗਲੇ ਨੇ ਰਿਲੀਜ਼ ਕਰਤੀ ਅਤੇ ਮੈਂ ਕੀ ਮਰ ਗਿਆ। ਉਹਦਾ ਨੰਬਰ ਫਿਲਮ 'ਤੇ ਚੱਲਦਾ ਸੀ, ਪੂਰੀ ਦੁਨੀਆ ਨੇ ਫੋਨ ਕਰ ਕਰਕੇ ਐਪਰੀਸ਼ੀਏਟ ਕੀਤਾ ਉਹਨੂੰ, ਅਤੇ ਮੈਂ ਕਿਸੇ ਨੂੰ ਮੂੰਹ ਦੱਸਦਾ ਸੀ ਕਿ ਮੈਂ ਬਣਾਈ ਤਾਂ ਮੰਨਦਾ ਕੋਈ ਨਹੀਂ ਸੀ। ਅਤੇ ਟੈਨਸ਼ਨ ਕੋਲੋਂ ਨੇ ਇਸ ਫਿਲਮ 'ਤੇ ਲਿਖਿਆ ਜਾਏਗਾ ਡਬਿੰਗ ਮਾਸਟਰ ਸੱਜਾਦ। ਕਿਉਂ ਨਹੀਂ? ਅਤੇ ਚੱਲ ਫਿਰ, ਸਾਨੂੰ ਕੰਮ ਆਉਂਦਾ, ਸਾਨੂੰ ਕਾਹਦੀ ਟੈਨਸ਼ਨ ਯਾਰ ਭਲਾ। ਸ਼ਾਬਾਸ਼, ਅੱਧੇ ਨਾਲੋਂ ਬਹੁਤੀ ਦੁਨੀਆ ਦਾ ਤੇਰੀ ਫੈਨ ਆ ਯਾਰ। ਅੱਲਾ ਦੀ ਰਹਿਮਤ ਨਾ ਯਾਰ, ਵਕਤ ਇੱਕੋ ਜਿਹਾ ਨਹੀਂ ਰਹਿੰਦਾ। ਬਟ ਸੁਬਹ 8:30 ਆਪਾਂ ਘਰੋਂ ਨਿਕਲੇ, ਹੁਣ ਵੇ 2:30 ਵਜੇ। ਅੱਛਾ ਅੱਛਾ ਚੱਲ ਠੀਕ ਆ, ਤੂੰ ਨਿਕਲ ਚੱਲ, ਮੈਂ ਇੱਕ ਮਿੰਟ ਮੈਂ ਆਇਆ। ਉਹ ਕੁੜੀ ਜਿਹੜੀ ਫੜੀ ਨਾ, ਉਹਨੂੰ ਛੱਡ ਦੇਣਾ 2 ਘੰਟੇ ਬਾਅਦ। ਤੇ ਇਹ ਉਹ ਬੰਦਾ ਹੈ ਜਿਹਨੇ ਸਾਡਾ ਤਿਆਰਾ ਅਗਵਾ ਕਰਾਇਆ, ਇਹਦਾ ਨਾਮ ਹੈ ਨਾਜੀ। ਇਹਨੇ ਖੁਫੀਆ ਕਿੱਥੇ ਰਹਿਣਾ? ਲੱਖ ਦੀ ਲਾਨਤ ਇਹੋ ਜਿਹੇ ਖੁਫੀਆ ਕੈਮਰੇ ਤੇ ਜਿਹੜਾ ਦੂਰੋਂ ਹੀ ਸਾਰਿਆਂ ਨੂੰ ਨਜ਼ਰ ਆ ਜਾਣਾ। ਓਏ ਬੱਟ, ਆਪਾਂ ਕਿੰਨਾ ਉੱਤੇ ਆ ਗਿਆ ਨਾ। ਚੁੱਪ ਕਰ ਮਰੇ, ਨਜ਼ਰ ਨਾ ਲਾ ਰਹੀ। ਮੈਂ ਕਿਹੜਾ ਕੰਮ ਕਰਨਾ? ਮੈਂ ਕਿਸੇ ਕੰਮ ਵਾਲੀ ਦਾ ਮੁੰਡਾ? ਉਹ ਚਿੱਟਾ ਜਿਹਾ ਮੁੰਡਾ ਤੇਰੇ ਨਾਲ ਕੌਣ ਸੀ? ਤੇਰਾ ਪਿਓ। ਬਕਵਾਸ ਬੰਦ ਕਰ, ਇਹ ਤੂੰ ਬੂਹਾ ਬੰਦ ਕਰ, ਮੇਰਾ ਭਰਾ ਬਾਹਰੋਂ ਠੰਡੀ ਹਵਾ ਆ ਰਹੀ। ਓਏ ਉਹ ਬੰਦਾ ਬਿਲਕੁਲ ਕੋਲ ਆ ਗਿਆ ਮੇਰੇ। ਇੱਕ ਮਿੰਟ ਠਹਿਰ, ਜਦੋਂ ਕੋਲ ਪਹੁੰਚੇਗਾ ਤੇ ਮੈਨੂੰ ਵਾਜ ਦੇ ਦੇਈ। ਆਇਆ ਨਹੀਂ ਹੁਣ ਆਇਆ ਸਰ ਜੀ। ਹਾਂ, ਅਸੀਂ ਸਿਕਿਉਰਿਟੀ ਕੈਮਰਿਆਂ ਦੇ ਵਿੱਚ ਵੇਖਿਆ ਇੱਥੇ ਕੋਈ ਗੜਬੜ ਹੈ, ਕੋਈ ਬੰਦੇ ਅੰਦਰ ਆਏ ਆ। ਤੁਸੀਂ ਟਵਾਣਾ ਸਾਹਿਬ ਜਰਾ 10 ਮਿੰਟ ਬਾਹਰ ਖਲਵੋ ਜਾ ਕੇ, ਤੇ ਮੈਂ ਆਇਆ। ਕਿਉਂ ਜੀ? ਬਹਿਣ ਨੂੰ ਕੁਰਸੀ ਕੋਈ ਨਹੀਂ? ਕੁਰਸੀ ਜਿਨ੍ਹਾਂ ਦੇ ਕੋਲ ਆ ਜਨਾਬ, ਉਹ ਤਾਂ ਛੱਡਣ ਨਹੀਂ ਦੇ। ਚਲੋ ਬੰਦ ਕਰੋ ਦਰਵਾਜ਼ਾ। ਆ ਹੁਣ ਆਇਆ ਨਾ ਮਜ਼ਾ, ਤੇਰੀ ਲੱਤ ਬਹੁਤ ਹੀ ਸਹੀ ਵੱਜੀ ਹੈ। ਅੱਛਾ ਚੱਲ ਫਿਰ ਠੀਕ ਹੈ। ਵੈਸੇ ਨਾ ਤੇਰੀ ਬੜੀ ਮਿਹਰਬਾਨੀ, ਮੇਰਾ ਮੂਡ ਆਫ ਸੀ, ਤੂੰ ਆ ਕੇ ਨਾ ਮੇਰਾ ਮੂਡ ਫਰੈਸ਼ ਕਰ ਦਿੱਤਾ ਜੀ। ਮੈਂ ਚਾਹੁੰਦਾ ਕਿ ਤੇਰੇ ਵਰਗੀ ਇੱਕ ਦੋਸਤ ਮੇਰੇ ਇੱਧਰ ਸਾਈਡ 'ਤੇ ਹੋ ਜਾ, ਅੰਨਾ ਹੀ ਆ ਰਹੇ ਕੋਈ। ਮੈਂ ਕਹਿੰਦਾ ਜੇ ਖੂਨ ਲੱਭਣ ਜਾ ਰਹੇ ਹਾਂ ਤਾਂ ਮੇਰਾ ਵੀ ਬੀ ਪੋਜ਼ੀਟਿਵ ਹੀ ਹੈ। ਲਓ ਨਾ ਜੀ ਸਾਹਿਬ, 1200 ਰੁਪਈਆ ਟ੍ਰਾਂਸਫਰ ਕਰਤਾ ਜੀ। ਜਹਾਜ਼ ਤਾਂ ਸਾਡਾ ਲੈ ਚੱਲੇ ਆ, ਇੱਥੋਂ ਇਹਦੀ ਡੋਲੀ ਚੱਲੀ, ਉੱਥੋਂ ਇਹਦੀ ਲਾਸ਼ ਹੀ ਆਵੇ। ਜਦੋਂ ਮੈਂ ਕਹਾਂ ਨਾ ਉਦੋਂ ਹੱਥ ਛੱਡ ਦੇ। ਤੇਰਾ ਦਿਮਾਗ ਖਰਾਬ ਆ, ਥੱਲੇ ਡਿੱਗ ਕੇ ਮਰਨਾ ਯਾਰ।
यार इतने खलो के ओना दी गोली ना जो मरना थल्ले डेक के बंदा जीन दा रिस्क लवे मरे इक्कियां सिमाला मोबाइल हुंदा ही ये पहले पहले मैं जहाज देखांगा फिर तुसी जहाज खरीदना के ओदे नाल मंगनी करावनी तुस हां भाई तू तो पुछते आया तू तलाफ लैन काम खराब हो गया बेटे तू सिक्योरिटी अलार्म ते खलोता है इत्थे केड़ा तेरी बेबे ने अलार्म फिट कीता है आ जेड़ा ओए बाली इस कमरे दे विच रहेगा ओए इधर नालो वड्डे बाली दे बाथरूम हुंदे है मुबारक होवे भाई जान 9 नंबर डब्बे दे विचों तुहाडी कार निकल आई जनाब ए फड़ो चाबी ते मैनूं वैसे भी चाबी दे दिओ